वाहिगुरु जी का खालसा वाहिगुरु जी की फतेह। जब अपनी शोभा अपन संग बनाई, तब कवन माई बाप मित्र सुत भाई। जय सर्व कला आपै प्रवीण, तै वेद कतेव कहा कोउ चीन। हुण इत्थे सब तो पहला आपां नूं समझण दी लोड़ है। ਇਹ ਉਦੋਂ ਦੀ ਗੱਲ ਕੀਤੀ ਜਾ ਰਹੀ ਹੈ ਜਦੋਂ ਅਜੇ ਸੰਸਾਰ ਦੀ ਰਚਨਾ ਨਹੀਂ ਹੋਈ ਸੀ, ਕਿਉਂਕਿ ਹਿੰਦੂ ਮਤ ਵਿੱਚ ਜਾਂ ਸਨਾਤਨ ਮਤ ਵਿੱਚ ਜਾਂ ਹੋਰ ਧਰਮਾਂ ਦੇ ਵਿੱਚ ਵੀ ਇਹੋ ਹੀ ਗੱਲ ਆਉਂਦੀ ਕਿ ਜਿਹੜਾ ਜੀਵ ਹੈਗਾ ਇਹਨੇ ਪਿੱਛੇ ਕਰਮ ਚੰਗੇ ਨਹੀਂ ਕੀਤੇ ਹੁੰਦੇ, ਉਸ ਕਰਕੇ ਤੈਨੂੰ ਇਹਦਾ ਜਿਹੜਾ ਨਰਕ ਵਿੱਚ ਜਾਂਦਾ ਜਾਂ ਸਵਰਗ 'ਚ ਜਾਂਦਾ ਹੈ। ਅਰਬਦ ਨਰਬਦ ਧੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰਾ। ਜਦੋਂ ਅਰਬਦ ਨਰਬਦ ਦਾ ਮਤਲਬ ਹੈਗਾ ਕਿ ਗਿਣਤੀ ਤੋਂ ਪਰੇ ਦੀ ਗੱਲ ਹੈਗੀ, ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਆ। ਸਮਾਂ ਵੀ ਉਦੋਂ ਹੀ ਸ਼ੁਰੂ ਹੁੰਦਾ ਜਦੋਂ ਸੂਰਜ ਚੰਦ ਬਣੇ ਆ, ਤੇ ਜੇ ਸੂਰਜ ਚੰਦ ਵੀ ਨਹੀਂ ਬਣੇ ਸੀ ਤੇ ਹੁਕਮ ਵੀ ਨਹੀਂ ਪੈਦਾ ਹੋਇਆ ਸੀ, ਉਦੋਂ ਦੀ ਗੱਲ ਕੀਤੀ ਜਾ ਰਹੀ ਹੈਗੀ। ਕਰਮਾਂ ਦੇ ਕਰਕੇ ਬੱਝਿਆ ਹੈ। ਤੇ ਜਿਹੜਾ ਪਹਿਲਾ ਜਨਮ ਉਹਦਾ ਕਾਰਨ ਕੀ ਹੈਗਾ, ਵੀ ਪਹਿਲਾ ਜਨਮ ਕਿਵੇਂ ਹੋ ਗਿਆ। ਹੁਣ ਕਰਮ ਕੋਈ ਵੀ ਕਰੂਗਾ ਸਰੀਰ ਲੈ ਕੇ ਹੀ ਕਰੂਗਾ। ਜੇ ਤੁਸੀਂ ਮੰਨਦੇ ਸਰੀਰ ਨਾਲ ਇਹ ਪਾਪ ਨੂੰ ਕਰਦਾ ਹੈਗਾ, ਪਰ ਜਦੋਂ ਇਹਦਾ ਪਹਿਲਾ ਜਨਮ ਉਹਦਾ ਕਾਰਨ ਫਿਰ ਕੀ ਹੋਇਆ, ਸਭ ਤੋਂ ਇਹ ਇੰਪੋਰਟੈਂਟ ਚੀਜ਼ ਹੈਗੀ, ਇਹਨੂੰ ਸਮਝਣ ਦੀ ਲੋੜ ਹੈਗੀ ਆ ਕਿ ਆਪਣਾ ਜਿਹੜਾ ਪਹਿਲਾ ਜਨਮ ਕਾਹਤੇ ਹੋਇਆ ਹੈਗਾ। ਹੁਣ ਪਹਿਲਾ ਜਨਮ ਜਿਹੜਾ ਹੋਇਆ ਉਹ ਭਰਮ ਕਰਕੇ ਹੋਇਆ ਹੈਗਾ। ਭਰਮ ਦੇ ਕਰਕੇ ਜਦੋਂ ਇਹਦੇ ਕੋਲ ਸਰੀਰ ਨਹੀਂ ਸੀਗੀ, ਜਦੋਂ ਇਹਦੇ ਅੰਦਰ ਅਗਿਆਨਤਾ ਪੈਦਾ ਹੋਈ, ਮਾਇਆ ਦੀ ਇੱਛਾ ਪੈਦਾ ਹੋਈ, ਉਹਦੇ ਕਰਕੇ ਇਹਦਾ ਜਨਮ ਹੋਇਆ ਹੈਗਾ। ਇਹਦਾ ਜਿਹੜਾ ਜਨਮ ਹੈਗਾ ਉਹ ਕਰਮ ਕਰਕੇ ਨਹੀਂ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੁੰਦਾ, ਅਗਿਆਨ ਲਾਏ ਸਵਾਲਿਆ ਗਿਆਨ ਲਾਏ ਜਗਾਏ ਸੋਈ। ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਪੈਦਾ ਹੋਈ, ਉਹਨਾਂ ਨੇ ਸਹਿਜ ਅਵਸਥਾ ਵਿੱਚ ਹੋ ਕੇ ਇਹ ਜਿਹੜੇ ਜੀਵ ਹੈਗੇ ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਹੈ, ਉਹਨਾਂ ਦੇ ਲਈ ਇਹ ਸੰਸਾਰ ਦੀ ਰਚਨਾ ਕੀਤੀ ਹੈ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਪ੍ਰਿਥਮੇ ਰਚਿਆ ਸਤ ਕਾ ਖੇੜਾ, ਤ੍ਰਿਤੀਏ ਮੇ ਕਿਛ ਪੈਦ ਤੇੜਾ, ਦੁਤੀਆ ਅਰਧ ਸਮਾਇਆ, ਏਕ ਰਹਿ ਤਾਂ ਏਕ ਦਿਖਾਇਆ। ਕਿ ਪਹਿਲਾਂ ਸਾਰੇ ਸੱਚ ਸਰੂਪੇ ਸੀਗੇ ਅਤੇ ਤ੍ਰਿਤੀਆ ਦੇ ਵਿੱਚ ਇਹਦੇ ਵਿੱਚ ਤੇੜ ਪੈਦਾ ਹੋ ਗਈ। ਤੇੜ ਦਾ ਮਤਲਬ ਇਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਗਈ, ਜਾਂ ਅਗਿਆਨਤਾ ਪੈਦਾ ਹੋ ਗਈ, ਜਾਂ ਭਰਮ ਪੈਦਾ ਹੋ ਗਿਆ। ਅਤੇ ਦੁਤੀਆ ਜਿਹੜਾ ਹੈਗਾ ਉਹ ਮਾਂ ਦੇ ਗਰਭ ਵਿੱਚ ਇਹ ਫਿਰ ਵਰਦ ਸਮਾਇਆ ਹੈਗਾ। ਅੱਧਾ ਜਿਹੜਾ ਸਾਹ ਲੈਂਦਾ ਹੈਗਾ ਜਦੋਂ ਮਾਂ ਦੇ ਗਰਭ ਤੋਂ ਬਾਹਰ ਆਉਂਦਾ ਹੈ, ਅਤੇ ਬਾਅਦ ਵਿੱਚ ਜਿਹੜਾ ਅੱਧਾ ਹੈਗਾ ਉਹ ਸਰੀਰ ਨੂੰ ਚਲਾਉਂਦਾ ਹੈਗਾ। ਇਸ ਤਰ੍ਹਾਂ ਵਰਦ ਸਮਾਇਆ ਹੈਗਾ। ਉਸ ਤੋਂ ਬਾਅਦ ਕਹਿੰਦੇ ਏਕ ਰਹਿਤ ਏਕ ਦਿਖਾਇਆ। ਹੁਣ ਜਦੋਂ ਇਹ ਇੱਕ ਹੋ ਜਾਊਗਾ, ਆਪਣੇ ਆਪ ਨੂੰ ਸਮਝ ਲਏਗਾ, ਤਾਂ ਫਿਰ ਇਹਨੂੰ ਸਮਝ ਪਊਗੀ ਕਿ ਇੱਕ ਕੀ ਹੈਗਾ। ਇੱਕ ਇਹ ਆਪ ਹੀ ਹੈਗਾ, ਪਰ ਇਹਦੇ ਵਿੱਚ ਕਮੀ ਆਈ ਹੋਈ ਹੈ। ਕਮੀ ਆਈ ਹੋਈ ਕਿ ਮਾਇਆ ਦੀਆਂ ਇੱਛਾਵਾਂ ਹੈਗੀਆਂ ਦਾ ਸਿਰਫ ਧਿਆਨ ਹੀ ਮਾਇਆ ਵਿੱਚ ਲੱਗਿਆ ਹੋਇਆ ਹੈ। ਅਦਰਵਾਈਜ਼ ਇਹ ਵੀ ਜਿਵੇਂ ਤੁਸੀਂ ਦੇਖ ਲਓ ਕਿ ਇੱਕ ਬੱਚਾ ਵੀ ਗਿਣਤੀ ਵਿੱਚ ਇੱਕ ਆਉਂਦਾ ਹੈ, ਅਤੇ ਜੇ ਉਹ ਅਡਲਟ ਹੋ ਜਾਏ ਤਾਂ ਵੀ ਇੱਕ ਵਿੱਚ ਹੀ ਆਉਂਦਾ, ਅਤੇ ਜੇ ਬਿਰਧ ਹੋ ਜਾਏ ਤਾਂ ਵੀ ਇੱਕੋ ਹੀ ਹੈ। ਪਰ ਉਹਦੇ ਗਿਆਨ ਵਿੱਚ ਘਾਟਾ ਵਾਧਾ ਹੈ, ਗਿਆਨ ਘੱਟ ਵੱਧ ਹੋ ਸਕਦਾ। ਇਸ ਤਰ੍ਹਾਂ ਜਿਹੜਾ ਇੱਕ ਹੈ ਜਿਹਦੇ ਵਿੱਚ 8 ਗੁਣ ਹੈਗੇ, ਓਂਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ, ਇਹ 8 ਗੁਣ ਹੈਗੇ। ਹੁਣ ਜਿਹਦੇ ਵਿੱਚ ਇਹ 8 ਗੁਣਾਂ ਦਾ ਗਿਆਨ ਹੈਗਾ ਉਹ ਇੱਕ ਹੈਗਾ, ਅਤੇ ਜਿਹਦੇ ਵਿੱਚ ਨਹੀਂ ਹੈਗੇ, ਹਰ ਬਿਸਰ ਤੇਰੇ ਗੁਣ ਗਲਿਆ ਹੈਗਾ, ਉਹਦੇ 4 ਗੁਣ ਜਿਹੜੇ ਉਹ ਗਲ ਜਾਂਦੇ। ਜਿਵੇਂ ਨਿਰਭਉ ਮਤਲਬ ਡਰਦਾ ਹੈਗਾ, ਡਰ ਰਹਿਤ ਨਹੀਂ ਹੈਗਾ। ਨਿਰਵੈਰ ਇਹ ਵੈਰ ਕਰਦਾ ਹੈਗਾ। ਅਕਾਲ ਮੂਰਤ ਜਿਹੜਾ ਹੈਗਾ, ਇਹ ਕਾਲ ਮੂਰਤ ਇਹਦਾ ਸਮੇਂ ਵਿੱਚ ਸਰੀਰ ਮਿਲਿਆ ਅਤੇ ਸਮੇਂ ਵਿੱਚ ਇਹ ਖਤਮ ਹੋ ਜਾਣਾ। ਇਸ ਤਰ੍ਹਾਂ ਇਹ ਅਕਾਲ ਮੂਰਤ ਨਹੀਂ, ਕਾਲ ਮੂਰਤ ਹੈਗਾ, ਸਮੇਂ ਦੀ ਮੂਰਤੀ ਹੈਗੀ। ਸਮੇਂ ਦਾ ਇਹਦੇ 'ਤੇ ਅਸਰ ਹੈਗਾ, ਇਹਨੂੰ ਜਰਾ ਰੋਗ ਹੈਗਾ। ਅਜੂਨੀ, ਕਿਉਂਕਿ ਇਹ ਜੂਨਾਂ ਵਿੱਚ ਭਟਕਦਾ ਹੈਗਾ, ਅਤੇ ਇਸ ਕਰਕੇ ਇਹ ਅਜੂਨੀ ਨਹੀਂ ਜੋਨੀ ਹੈਗਾ। ਉਹ ਜਿਹੜਾ ਇਹਦਾ ਅੱਧਾ ਮੂਰ ਹੈਗਾ, ਉਹਦੇ ਵਿੱਚ ਜਿਹੜਾ ਓਂਕਾਰ, ਸਤਿਨਾਮ, ਕਰਤਾ ਪੁਰਖ, ਸਵੈ ਭੰਗ, ਉਹਦੇ ਵਿੱਚ 4 ਗੁਣ ਕਾਇਮ ਰਹਿੰਦੇ ਆ। ਜਿਹੜਾ ਸਾਹ ਲੈਂਦਾ ਹੈਗਾ ਉਹਦੇ ਉਹ 4 ਗੁਣ ਹੈਗੇ। ਉਹਦੀ ਮਰਜ਼ੀ ਹੈਗੀ ਕਿ ਸੱਚ ਲੈਣਾ ਤਾਂ ਸੱਚ ਲੈ ਲਵੇ, ਤੋਂ ਆਪਣਾ ਮਨ ਉਹਨੇ ਸੱਚ ਵਿੱਚ ਲਾਉਂਦਾ ਹੈ, ਅਤੇ ਜੇ ਉਹਨੂੰ ਝੂਠ ਦੀ ਇੱਛਾ ਹੋ ਜਾਏ, ਮਾਇਆ ਦੀ ਇੱਛਾ ਹੋ ਜਾਏ, ਅਤੇ ਉਹ ਆਪਣਾ ਧਿਆਨ ਮਾਇਆ ਵਿੱਚ ਲਾਉਂਦਾ ਹੈ। ਇਸ ਤਰ੍ਹਾਂ ਜਿਵੇਂ ਪਹਿਲਾਂ ਵੀ ਆਇਆ ਸੀ, ਸਰਗੁਣ, ਨਿਰਗੁਣ, ਨਿਰੰਕਾਰ, ਸੁੰਨ, ਸਮਾਧੀ ਆਪ। ਜਿਹੜਾ ਇੱਕ ਹੈਗਾ ਉਹਦੇ ਵਿੱਚ ਤਾਂ ਸਾਰੇ ਗੁਣ ਹੈਗੇ, ਪਰ ਇੱਕ ਜਿਹਦੇ ਵਿੱਚ ਕਮੀ ਹੈਗੀ ਆ, ਉਹਦੇ ਜਿਹੜੇ ਗੁਣ ਗਲੇ ਹੈਗੇ, ਉਹਦੇ ਕਰਕੇ 4 ਉਹਦੇ ਗੁਣ ਜਿਹੜੇ ਸਾਬਤ ਹੈਗੇ ਆ, ਅਤੇ 4 ਗੁਣ ਜਿਹੜੇ ਉਹ ਗਲ ਗਏ ਹੈਗੇ। ਪਰ ਜਿਨ੍ਹਾਂ ਦੇ ਗੁਣ ਨਹੀਂ ਗਲੇ ਹੈਗੇ ਆ, ਉਹ ਹੁਕਮ ਦੇ ਨਾਲ ਜੁੜੇ ਹੋਏਗਾ ਹੋਣ ਕਰਕੇ ਸੱਚ ਨੂੰ ਨਹੀਂ ਛੱਡਿਆ ਨਹੀਂ ਹੈਗਾ। ਜਿਵੇਂ ਕਿ ਬਾਬਾ ਫਰੀਦ ਜੀ ਦਾ ਵਚਨ ਹੈ, ਜੇ ਜਾਣਾ ਲੜ ਛਿੱਡਣਾ ਪੀੜੀ ਪਾਈ ਗੰਢ। ਫਿਰ ਜੇ ਮੈਨੂੰ ਪਤਾ ਹੁੰਦਾ ਕਿ ਲੜ ਛੁੱਟ ਜਾਣਾ ਹੈਗਾ ਤਾਂ ਮੈਂ ਘੁੱਟ ਕੇ ਗੰਢ ਫੜ ਕੇ ਰੱਖਣਾ ਸੀਗਾ,
ਪਰ ਇਹ ਜਦੋਂ ਇਹਦੇ ਵਿੱਚ ਅਗਿਆਨਤਾ ਪੈਦਾ ਹੋਈ ਤਾਂ ਉਦੋਂ ਇਹਨੇ ਲੜ ਛੱਡ ਦਿੱਤਾ ਹੈਗਾ ਤੇ ਹੁਣ ਇਹਨੇ ਦੁਬਾਰਾ ਫਿਰ ਹੁਕਮ ਦਾ ਲੜ ਫੜ ਕੇ ਫਿਰ ਆਪਣੇ ਨਿਜ ਘਰ ਵਿੱਚ ਜਾਣਾ ਹੈਗਾ। ਕਿਉਂਕਿ ਜਿਹੜੀ ਕਰਮ ਫਿਲਾਸਫੀ ਹੈਗੀ, ਕਹਿੰਦੇ ਵੇਦ ਕੀ ਪੁੱਤਰੀ ਸਿਮਰਤੀ ਭਾਈ ਸਾਂਕਲ ਜੇਵੜੀ ਲੈ ਆਈ। ਹੁਣ ਜਦੋਂ ਵੇਦ ਵਿੱਚੋਂ ਜਿਹੜਾ ਹਿੰਦੂ ਮਤ ਵਿੱਚ ਸਨਾਤਨ ਮਤ ਵਿੱਚ ਜਿਹੜੀ ਉਹਦੀ ਨੇ ਸਿਮਰਤੀ ਘੜ ਲਈ। ਹੁਣ ਸਿਮਰਤੀ ਘੜਨ ਦੇ ਨਾਲ ਇਹਨਾਂ ਨੇ ਪਾਪ ਪੁੰਨ ਦੀ ਵਿਚਾਰਧਾਰਾ ਕਰਮ ਫਿਲਾਸਫੀ ਲੈ ਆਂਦੀ। ਹੁਣ ਉਹਦੇ ਨਾਲ ਜਿਹੜਾ ਗਲਾਂ ਦੇ ਵਿੱਚ ਸਾਰਿਆਂ ਦੇ ਸੰਗਲ ਪਾ ਦਿੱਤੇ ਇੱਕ ਕਰਮ ਫਿਲਾਸਫੀ ਦੇ ਨਾਲ, ਕਿਉਂਕਿ ਇਹ ਜੀਵ ਜਿਹੜਾ ਉਹਨੂੰ ਛੁੱਟ ਨਹੀਂ ਸਕਦਾ ਹੈਗਾ। ਇਸ ਤਰ੍ਹਾਂ ਇਹਨਾਂ ਨੇ ਜਿਹੜਾ ਕਹਿੰਦੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ। ਹੁਣ ਜਿਹੜੇ ਸਿਮਰਤ ਸ਼ਾਸਤਰ ਹੈਗੇ ਉਹਦੇ ਵਿੱਚ ਤੱਤ ਤਾਂ ਹੈ ਨਹੀਂਗਾ, ਪੁੰਨ ਪਾਪ ਦੀ ਵਿਚਾਰਧਾਰਾ ਹੈਗੀ ਆ। ਤੇ ਇਸ ਤਰ੍ਹਾਂ ਪੁੰਨ ਪਾਪ ਦੀ ਵਿਚਾਰਧਾਰਾ ਵਿੱਚੋਂ ਜਦੋਂ ਉਹ ਸਾਖੀਆਂ ਬਣਾਈਆਂ ਹੈਗੀਆਂ ਉਹਨਾਂ ਦੇ ਸਰੀਰਾਂ ਦੀਆਂ, ਵਿਸ਼ਨੂੰ ਦੀਆਂ, ਰਾਮਚੰਦਰ ਦੀਆਂ, ਕ੍ਰਿਸ਼ਨ ਦੀਆਂ, ਸ਼ਿਵ ਜੀ ਦੀਆਂ, ਇਹ ਪ੍ਰਾਣ ਲਿਖੇ ਹੈਗੇ 18 ਪ੍ਰਾਣ ਹੈਗੇ ਆ, 6 ਸ਼ਸਤਰ ਹੈਗੇ ਆ, ਇਸ ਤਰ੍ਹਾਂ ਸਿਮਰਤੀਆਂ ਹੈਗੀਆਂ। ਹੁਣ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਸੱਚ ਤੱਤ ਨਹੀਂ ਹੈਗਾ। ਇਸੇ ਕਰਕੇ ਗੁਰਬਾਣੀ ਵਿੱਚ ਆਇਆ ਸਿਮਰਤ ਸ਼ਾਸਤਰ ਸੋਧੇ ਸਭੀ ਕਿਨ ਕੀਮ ਨਾ ਜਾਣੀ, ਜੋ ਜਨ ਭੇਟੇ ਸਾਧ ਸੰਗ ਸੋ ਹਰ ਰੰਗ ਬਾਣੀ। ਕਹਿੰਦੇ ਸਿਮਰਤ ਸ਼ਾਸਤਰ ਸੋਧੇ ਸਭੀ। ਹੁਣ ਜਦੋਂ ਜਿਨ੍ਹਾਂ ਨੇ ਸੋਧੇ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਕਮੀ ਹੈਗੀ ਹੈ, ਤੇ ਕਿਉਂਕਿ ਉਹਨਾਂ ਨੇ ਆਪਣੇ ਮੂਲ ਨੂੰ ਸਮਝਿਆ ਹੈਗਾ, ਮੂਲ ਦੇ ਸੱਚ ਨੂੰ ਸਮਝਿਆ, ਸੱਚ ਦੇ ਨਾਲ ਜੁੜ ਕੇ ਉਹਨਾਂ ਨੂੰ ਇਹ ਸਾਰਾ ਗਿਆਨ ਹੋਇਆ ਹੈਗਾ। ਹੁਣ ਇਸੇ ਤਰ੍ਹਾਂ ਇੱਥੇ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਵਿਚਾਰਧਾਰਾ ਹਿੰਦੂ ਮਤ ਦੀ ਜਾਂ ਸਨਾਤਨ ਮਤ ਜਾਂ ਹੋਰ ਧਰਮਾਂ ਵਿੱਚ ਮਤ ਹੈਗੀ ਆ, ਸਾਡੇ ਕੋਲ ਵੀ ਅੱਜ ਕੱਲ੍ਹ ਉਹੀ ਮੱਤ ਹੈਗੀ ਆ। ਇਸੇ ਕਰਕੇ ਗੁਰਬਾਣੀ ਦਾ ਆਪਣੇ ਕੋਲ ਗਿਆਨ ਨਹੀਂ ਹੈ। ਜਦੋਂ ਗੁਰਬਾਣੀ ਦਾ ਉਪਦੇਸ਼ ਹੈ ਗੁਰ ਕੀ ਮੱਤ ਲੈ ਆਨੇ ਭਗਤੀ ਬਿਨਾਂ ਵ ਡੁੱਬੇ ਸਿਆਣੇ। ਗੁਰ ਦੀ ਮੱਤ ਤਾਂ ਭਲੇ ਹੀ ਨਹੀਂ ਹੈਗੀ। ਤਾਂ ਜੋ ਚੱਲੀ ਚਲਾਈਆਂ ਪਿੱਛੋਂ ਮੱਤਾਂ ਆਉਂਦੀਆਂ ਜਿਹੜੀਆਂ ਸੱਚ ਦੇ ਵਿਰੋਧੀ ਮੱਤਾਂ ਹੈਗੀਆਂ ਉਹਨਾਂ ਦਾ ਪ੍ਰਚਾਰ ਹੈਗਾ। ਤੇ ਉਹੀ ਸਿੱਖ ਧਰਮ ਦੇ ਵਿੱਚ ਜਿਹੜੇ ਆਮ ਤੌਰ ਤੇ ਪ੍ਰਚਾਰਕ ਉਹੀ ਪ੍ਰਚਾਰ ਕਰ ਰਹੇ ਹੈਗੇ। ਗੁਰਬਾਣੀ ਤਾਂ ਕਹਿ ਰਹੀ ਕਿ ਜਿਹੜਾ ਪਾਪੁੰਨ ਨਹੀਂ ਹੁੰਦਾ, ਦੁੱਖ ਸੁੱਖ ਨਹੀਂ ਹੁੰਦਾ, ਲਾਭ ਹਾਨੀ ਨਹੀਂ ਹੁੰਦੀ, ਸਗਨ ਅਪਸਗਨ ਨਹੀਂ ਹੁੰਦਾ। ਤੇ ਜਿਹੜੇ ਸਿੱਖ ਹੈਗੇ ਅੱਜ ਕੱਲ੍ਹ ਉਹ ਸਾਰੇ ਹੀ ਇਹ ਸਾਰੀਆਂ ਚੀਜ਼ਾਂ ਨੂੰ ਮੰਨਦੇ ਜਿਹੜੀਆਂ ਗੁਰਬਾਣੀ ਨੇ ਕੱਟੀਆਂ। ਉਹਦਾ ਕਾਰਨ ਇਹ ਹੈ ਕਿ ਆਪਣੇ ਕੋਲ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਵਿਚਾਰਧਾਰਾ ਹੈਗੀ ਉਹ ਨਹੀਂ ਹੈਗੀ। ਤੇ ਜੋ ਚੱਲੀ ਆ ਰਹੀ ਵਿਚਾਰਧਾਰਾ ਉਹ ਹਿੰਦੂ ਮਤ ਦਾ ਹੀ ਥੋੜਾ ਬਦਲਿਆ ਰੂਪ ਹੈਗਾ। ਉਹਦੇ ਵਿੱਚ ਸੱਚ ਨਹੀਂ, ਉਹਦੇ ਵਿੱਚ ਤੱਤ ਨਹੀਂ ਹੈਗਾ। ਕਿਉਂਕਿ ਉਹਨਾਂ ਦੇ ਜੋ ਸਿਮਰ ਸ਼ਾਸਤਰ ਵਿੱਚ ਸੀਗਾ ਉਹ ਮੂਰਤੀ ਪੂਜਾ ਸੀਗੀ, ਤੇ ਉਹ ਸਾਡੇ ਵਿੱਚ ਵੀ ਉਹੀ ਫੋਟੋਆਂ ਦਾ ਆਪਾਂ ਪੂਜਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਫੋਟੋਆਂ ਨੂੰ ਮੰਨਦੇ ਹੈਗੇ, ਗੁਰੂਆਂ ਨੂੰ ਵੀ ਡਿਵਾਈਡ ਕਰਿਆ ਹੋਇਆ ਹੈਗਾ। ਜਦ ਕਿ ਸਾਰੀ ਬਾਣੀ ਵਿੱਚ ਨਾਨਕ ਸ਼ਬਦ ਆਉਂਦਾ। ਨਾਨਕ ਸ਼ਬਦ ਦਾ ਮਤਲਬ ਹੈਗਾ ਕਿ ਜਿਹੜਾ ਸਾਰੇ ਹੀ ਇੱਕੋ ਹੀ ਹਨ। ਹੁਣ ਜਦੋਂ ਸਾਰੇ ਇੱਕ ਦੀ ਗੱਲ ਕਰ ਰਹੇ ਆ ਤਾਂ ਉਹਨਾਂ ਦੀ ਵਿਚਾਰਧਾਰਾ ਇੱਕ ਹੈਗੀ, ਉਹ ਵੱਖਰੇ ਵੱਖਰੇ ਕਿੱਦਾਂ ਹੋ ਸਕਦੇ ਆ। ਇਸ ਕਰਕੇ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਆ। ਹੁਣ ਭਗਤ ਹੋਏ, ਭੱਟ ਸਾਹਿਬਾਨ ਹੋਏ, ਸਾਰਿਆਂ ਨੇ ਇੱਕ ਦੀ ਗੱਲ ਕੀਤੀ ਹੈ। ਆਦਿ ਗ੍ਰੰਥ ਹੈਗਾ ਉਹ ਸੱਚ ਦਾ ਗ੍ਰੰਥ ਹੈਗਾ, ਉਹ ਸਾਰੇ ਸੱਚ ਦੀ ਗੱਲ ਕਰਦੇ। ਇਸ ਕਰਕੇ ਜੋ ਸਾਰਿਆਂ ਦੀ ਫਿਲਾਸਫੀ ਹੈਗੀ ਆ, ਸਾਰਿਆਂ ਦੀ ਵਿਚਾਰਧਾਰਾ ਹੈਗੀ, ਉਹ ਸੱਚ ਦੀ ਵਿਚਾਰਧਾਰਾ ਹੈਗੀ ਆ। ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਿਆਰ। ਹੁਣ ਜਿਹੜੀ ਸਿੱਖੀ ਸਿੱਖਿਆ ਗੁਰ ਵਿਚਾਰ ਗਿਆਨ ਦੀ ਜਿਹੜੀ ਵਿਚਾਰ ਕਰਨੀ ਸੀਗੀ, ਉਹਨੇ ਆਪਾਂ ਨੂੰ ਇਹ ਭੌਤਿਕ ਸੰਸਾਰ ਤੋਂ ਪਾਰ ਕਰਨਾ ਸੀ। ਆਪਣੇ ਕੋਲ ਤਾਂ ਹੈ ਹੀ ਨਹੀਂ ਹੈਗੀ। ਆਪਣੇ ਕੋਲ ਹੋਰ ਹੀ ਦੂਸਰੇ ਗ੍ਰੰਥਾਂ ਦਾ ਜਿਹੜੀ ਹੈਗੀ ਵਿਚਾਰਧਾਰਾ ਉਹ ਆਪਣੇ ਕੋਲ ਹੈਗੀ ਹੈ। ਇਸ ਕਰਕੇ ਆਪਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ। ਜਬ ਆਪਣੀ ਸੋਭਾ ਆਪਨ ਸੰਗ ਬਣਾਈ ਤਬ ਕਵਨ ਮਾਈ ਬਾਪ ਮਿੱਤਰ ਸੁਤ ਪਾਈ। ਕਹਿੰਦੇ ਜਦੋਂ ਆਪਣੀ ਸੋਭਾ ਆਪਨ ਸੰਗ ਬਣਾਈ, ਭਾਵ ਅੰਤਰਮੁਖੀ ਸੀਗਾ। ਯੂਨੀਵਰਸ ਜਿਹੜਾ ਇਹ ਸੰਸਾਰ ਨਹੀਂ ਸੀਗਾ, ਉਦੋਂ ਦੱਸੋ ਕਿ ਕੌਣ ਮਾਈ ਸੀ, ਕੌਣ ਬਾਪ ਸੀ, ਕੌਣ ਮਿੱਤਰ ਸੀ ਤੇ ਕੌਣ ਸੁੱਤ। ਸੁੱਤ ਦਾ ਮਤਲਬ ਪੁੱਤਰ ਤੇ ਕੌਣ ਭਾਈ ਸੀ। ਉਦੋਂ ਕੌਣ, ਸਰੀਰ ਤਾਂ ਹੈ ਨਹੀਂ ਸੀਗੇ। ਇਹ ਸਰੀਰਾਂ ਦੇ ਨਾਮ ਹੈ। ਗੁਰਬਾਣੀ ਦਾ ਵਚਨ ਹੈ ਨਾਮ ਧਰੀਕ ਝੂਠੇ ਸੰਸਾਰ। ਹੁਣ ਇਹ ਨਾਮ ਰੱਖੇ ਗਏ ਹੈਗੇ ਆ ਸੰਸਾਰ ਜਾਂ ਸ੍ਰਿਸ਼ਟੀ ਨੂੰ ਚਲਾਉਣ ਦੇ ਲਈ, ਪਰ ਗੁਰਬਾਣੀ ਅਨੁਸਾਰ ਇਹ ਮਾਈ ਬਾਪ ਜਿਹੜੇ ਕਹਿੰਦੇ ਮਾਈ ਬਾਪ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰਕੇ ਦੀਏ। ਹੁਣ ਇਹ ਮਾਂ ਬਾਪ ਇਹ ਜਿਹੜਾ ਹੋਰ ਸਾਰਾ ਸਿਸਟਮ ਹੈਗਾ, ਇਹ ਹੁਕਮ ਦੇ ਵਿੱਚ ਹੀ ਸਾਰਾ ਹੋਇਆ ਹੈਗਾ। ਇਹ ਸਾਰੇ ਰਿਸ਼ਤੇ ਨਾਤੇ ਹੁਕਮ ਦੇ ਦੁਆਰਾ ਬਣਾਏ ਗਏ ਹੈਗੇ ਗਿਆਨ ਦੇਣ ਦੇ ਲਈ। ਇਸੇ ਕਰਕੇ ਜਿਹੜਾ ਹੈਗਾ ਇਹ ਸਾਰਾ ਸਿਸਟਮ ਜਿਹੜਾ ਚੱਲਦਾ ਹੈਗਾ। ਜੈ ਸਰਵ ਕਲਾ ਆਪੇ ਪ੍ਰਵੀਨ ਤੈ ਵੇਦ ਕਤੇਵ ਕਹਾ ਕੋ ਚੀਨ। ਕਹਿੰਦੇ ਜਦੋਂ ਜਿਹੜਾ ਸਰਵ ਕਲਾ ਸਮਰੱਥ ਹੈਗਾ, ਹੁਣ ਜਿਹੜਾ ਜਾਣਨ ਸਾਰਿਆਂ ਦੇ ਰੀਤਾਂ ਦੀਆਂ ਜਾਣਨ ਵਾਲਾ ਪ੍ਰਭੂ ਪ੍ਰਵੀਨ ਸੀਗਾ, ਉਹਦੇ ਕੋਲ ਸਾਰੀਆਂ ਕਲਾਵਾਂ ਸਾਰਾ ਗਿਆਨ ਹੈਗਾ। ਤੇ ਵੇਦ ਕਤੇਵ ਕਹਾ ਕੂ ਚੀਨ, ਫਿਰ ਉਦੋਂ ਵੇਦ ਤੇ ਕਤੇਵ ਕਿਹਨੂੰ ਚੀਨਣ ਦੀ ਜਾਂ ਖੋਜਣ ਦੀ ਲੋੜ ਸੀਗੀ। ਜਬ ਆਪਨ ਆਪ ਉਰ ਧਾਰੇ ਤਉ ਸਗਨ ਅਪਸਗਨ ਕਹਾਂ ਵਿਚਾਰੇ। ਜਦੋਂ ਉਹ ਆਪਣੇ ਆਪ ਆਪਣੇ ਅੰਤਰਮੁਖੀ ਧਿਆਨ ਵਿੱਚ ਸੀਗਾ ਉਹਦੇ,
ਕਈ ਕੋਟ ਆਤਮ ਧਿਆਨ ਧਾਰੇ, ਉਹਨੇ ਆਪਣੇ ਆਤਮ ਧਿਆਨ ਧਾਰਿਆ ਹੋਇਆ ਸੀਗਾ। ਉਸ ਟਾਈਮ ਦੱਸੋ ਸਗਨ ਤੇ ਅਪਸਗਨ ਦੀ ਕੀ ਉਦੋਂ ਵਿਚਾਰਧਾਰਾ ਕਿੱਥੇ ਸੀਗੀ? ਕੌਣ ਸਗਨ ਤੇ ਅਪਸਗਨ ਨੂੰ ਮੰਨਦਾ ਸੀ? ਜੇ ਆਪਨ ਊਚ ਆਪਨ ਆਪ ਨੇਰਾ ਤੈ ਕੌਣ ਠਾਕਰ ਕੌਣ ਕਹੀਏ ਚੇਰਾ। ਜਦੋਂ ਆਪੇ ਹੀ ਆਪਨ ਊਚ ਆਪਨ ਆਪ ਨੇਰਾ, ਉਹ ਆਪੇ ਹੀ ਇੱਕੋ ਹੀ ਸੀਗਾ, ਨਾ ਕੋਈ ਉੱਚ ਸੀਗੀ ਤੇ ਨਾ ਕੋਈ ਨੀਚ ਸੀਗੀ ਤੇ ਨਾ ਕੋਈ ਨੇੜੇ ਸੀ ਨਾ ਕੋਈ ਦੂਰ ਸੀ। ਜਦੋਂ ਸਾਰੇ ਸੱਚ ਸਰੂਪ ਸੀ ਤਾਂ ਕੌਣ ਠਾਕਰ ਕੌਣ ਕਹੀਏ ਚੇਰਾ, ਉਦੋਂ ਠਾਕਰ ਕੌਣ ਸੀ ਤੇ ਚੇਰਾ ਕੌਣ ਸੀ? ਹੁਣ ਠਾਕਰ ਜਿਹੜਾ ਹੈਗਾ ਉਹ ਠਾਕਰ ਹੁਕਮ ਨੂੰ ਕਿਹਾ ਜਾਂਦਾ ਮੋਸਟਲੀ, ਤੇ ਜਿਹੜਾ ਉਹਦਾ ਧਿਆਨ ਆ ਉਹਨੂੰ ਚੇਲਾ ਕਿਹਾ ਜਾਂਦਾ ਹੈ, ਚੇਰਾ ਕਿਹਾ ਜਾਂਦਾ ਹੈ। ਜਿਵੇਂ ਕਿ ਬਚਨ ਹੈ, ਪ੍ਰਣਵੈ ਨਾਨਕ ਅਗੰਮ ਸੁਣਾਵੇ ਗੁਰ ਚੇਲੇ ਕੀ ਸੰਧੀ ਮਿਲਾਵੇ। ਹੁਣ ਸਭ ਤੋਂ ਪਹਿਲਾਂ ਜਿਹੜੀ ਅਗੰਮ ਅਗਾਧ ਕਥਾ ਨਾਨਕ ਜੀ ਇਹ 'ਚ ਵਰਣਨ ਕਰ ਰਿਹਾ ਹੈ ਕਿ ਜਿਹੜੀ ਗੁਰ ਚੇਲੇ ਕੀ ਸੰਧੀ, ਹੁਣ ਜਿਹੜਾ ਮਨ ਹੈਗਾ ਇਹਨੇ ਗਿਆਨ ਦੇ ਨਾਲ ਜਿਹੜਾ ਹੈਗਾ ਆਪਣਾ ਧਿਆਨ ਲਾਉਣਾ ਹੈਗਾ। ਗਿਆਨ ਧੁਨ ਮੈਂ ਧਿਆਨ ਮੈਂ ਜਾਣਿਆ ਗੁਰਮੁਖੀ ਇਕੱਥ ਕਹਾਣੀ, ਕਿਉਂਕਿ ਧਿਆਨ ਵਿੱਚੋਂ ਇਹ ਜਿਹੜੀ ਇਕੱਥ ਕਹਾਣੀ ਦੀ ਸਮਝ ਆਉਣੀ ਹੈਗੀ ਆ। ਮਨ ਜਿਹੜਾ ਧਿਆਨ ਰੂਪ ਹੀ ਹੈ, ਆਪੇ ਇੱਕ ਸਰੂਪ ਭਾਵ ਸੱਚ ਸਰੂਪ ਸੀ, ਜਾਣਨ ਹਰ ਪ੍ਰਭੂ ਪ੍ਰਵੀਨ ਸੀ, ਪੂਰਨ ਬ੍ਰਹਮ ਸੀ ਜਾਂ ਕਹਿ ਲਓ ਪਾਰ ਬ੍ਰਹਮ ਸੀ, ਜਾਗਰਤ ਅਵਸਥਾ ਵਿੱਚ ਸੀਗਾ। ਜਦੋਂ ਇਹਦੇ ਗੁਣ ਗਲ ਜਾਂਦੇ ਉਦੋਂ ਬ੍ਰਹਮ ਬਣ ਜਾਂਦਾ ਹੈ, ਪਰ ਜਦੋਂ ਗੁਣ ਪੂਰੇ ਹੁੰਦੇ, 8 ਗੁਣਾਂ ਦੀ ਸੋਝੀ ਹੁੰਦੀ ਹੈ, ਉਦੋਂ ਇਹ ਪੂਰਨ ਬ੍ਰਹਮ ਹੁੰਦਾ, ਉਦੋਂ ਇਹ ਅਕਾਲ ਸਰੂਪ ਹੁੰਦਾ ਹੈ ਤੇ ਇਹਦੀਆਂ ਇੱਛਾਵਾਂ ਇਹਦਾ ਮਨ ਜਿਹੜਾ ਇਹਦੇ ਕੰਟਰੋਲ ਵਿੱਚ ਹੁੰਦਾ ਹੈ। ਤੇ ਜਿਹਦੇ ਕੰਟਰੋਲ ਵਿੱਚ ਨਹੀਂ ਹੁੰਦਾ ਉਹ ਇੱਥੇ ਜਨਮ ਲੈਂਦਾ ਹੈਗਾ, ਇਸ ਸੰਸਾਰ ਵਿੱਚ ਆਉਂਦਾ ਹੈ। ਪਰ ਇੱਥੇ ਕਿਹਾ ਜਾ ਰਿਹਾ ਕਿ ਜਦੋਂ ਅਜੇ ਸੰਸਾਰ ਨਹੀਂ ਸੀ ਤੇ ਉਦੋਂ ਕੌਣ ਚੇਲਾ ਸੀ ਤੇ ਕੌਣ ਠਾਕਰ ਸੀ। ਆਪੇ ਗੁਰ ਚੇਲਾ ਹੈ ਆਪੇ ਗੁਣੀ ਨਿਧਾਨਾ, ਕਿ ਤੂੰ ਆਪੇ ਗੁਰ ਹੈ ਤੇ ਆਪੇ ਚੇਲਾ ਹੈਗਾ। ਆਪੇ ਗੁਣੀ ਨਿਧਾਨਾ, ਆਪੇ ਗੁਣਾਂ ਦਾ ਖਜ਼ਾਨਾ ਹੈਗਾ। ਸਾਹਿਬ ਦੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੇ ਬਹਾਨਾ, ਐਸਾ ਇੱਕ ਤੇਰਾ ਖੇਲ ਬਣਿਆ ਹੈ ਸਭ ਮੈਂ ਏਕ ਸਮਾਨਾ। ਸਾਰਿਆਂ ਦੇ ਵਿੱਚ ਇੱਕ ਸਮਾਇਆ ਹੋਇਆ ਹੈਗਾ। ਇਸ ਕਰਕੇ ਜੇ ਕੋਈ ਗਿਆਨ ਲੈ ਰਿਹਾ ਤੇ ਉਹ ਆਪੇ ਗਿਆਨ ਲੈ ਰਿਹਾ ਤੇ ਆਪੇ ਗਿਆਨ ਦੇਣ ਵਾਲਾ, ਆਪੇ ਦਾਨਾ ਆਪੇ ਬੀਨਾ। ਹੁਣ ਜਿਹੜਾ ਅੰਦਰ ਆਪਣਾ ਮੂਲ ਹੈਗਾ ਉਹ ਦਾਨਾ ਹੈਗਾ ਤੇ ਜਿਹੜਾ ਗਿਆਨ ਲੈਣ ਵਾਲਾ ਇਹ ਬੀਨਾ ਹੈਗਾ। ਹੁਣ ਇਸ ਤਰ੍ਹਾਂ ਜਿਹੜਾ ਆਪੇ ਇਹ ਠਾਕਰ ਆ ਤੇ ਆਪੇ ਚੇਲਾ ਹੈਗਾ। ਇਸ ਤਰ੍ਹਾਂ ਜਿਹੜਾ ਕੋਈ ਉੱਚਾ ਜਾਂ ਨਾ ਕੋਈ ਦੂਰ ਹੈਗਾ। ਹੁਣ ਜਿਹਦਾ ਧਿਆਨ ਅੰਤਰਮੁਖੀ ਹੈਗਾ, ਜਿਹੜਾ ਹੁਕਮ ਦੇ ਨਾਲ ਜੁੜਿਆ ਹੈਗਾ, ਉਹਦੇ ਲਈ ਨੇੜੇ ਹੈਗਾ। ਪਰ ਜਿਹਦਾ ਧਿਆਨ ਬਾਹਰਮੁਖੀ, ਜਿਹੜਾ ਬਾਹਰੋਂ ਲੱਭਦਾ ਹੈ, ਬਾਹਰ ਢੂੰਡੇ ਸੋ ਭਰਮ ਭੁਲਾਈ, ਜਿਹੜਾ ਬਾਹਰ ਲੱਭਦਾ ਕਿ ਸ਼ਾਇਦ ਅਸਮਾਨ ਵਿੱਚ ਆਕਾਸ਼ ਵਿੱਚ ਕਿਤੇ ਹੈ, ਉਹਦੇ ਲਈ ਦੂਰ ਹੈਗਾ। ਨੇੜੇ ਨਹੀਂ ਦੂਰ ਨਿਜ ਆਤਮੇ ਰਹਿ ਭਰਪੂਰ। ਭਗਤ ਕਬੀਰ ਜੀ ਦਾ ਵਚਨ ਹੈ ਕਿ ਨੇੜੇ ਹੈਗਾ ਦੂਰ ਨਹੀਂ ਹੈਗਾ, ਆਪਣੀ ਆਤਮਾ ਵਿੱਚ ਭਰਪੂਰ ਹੈਗਾ। ਆਤਮਾ ਨੂੰ ਭਰ ਕੇ ਪੂਰਾ ਕਰਨ ਵਾਲਾ ਉਹ ਨਾਲ ਹੀ ਹੈਗਾ। ਜਿਹੜਾ ਹੁਕਮ ਹੈ, ਜਿਹੜਾ ਸ਼ਬਦ ਗੁਰੂ ਆ, ਆਪਾਂ ਸਾਰਿਆਂ ਨੂੰ ਸਪਰਸ਼ ਕਰਦਾ ਹੈਗਾ। ਆਪਾਂ ਹੁਕਮ ਵਿੱਚ ਹੀ ਸਭ ਕੁਝ ਕਰਦੇ ਹੈਗੇ ਆ। ਤੇ ਇਸ ਤਰ੍ਹਾਂ ਕੋਈ ਠਾਕਰ ਨਹੀਂ ਤੇ ਕੋਈ ਚਿਹਰਾ ਨਹੀਂ ਹੈਗਾ, ਆਪੇ ਹੀ ਠਾਕਰ ਹੈ ਤਾਂ ਆਪੇ ਹੀ ਚਿਹਰਾ ਹੈਗਾ। ਕਿਉਂਕਿ ਹਰੇਕ ਜਿਹੜਾ ਜੀਵ ਹੈਗਾ ਉਹਦਾ ਜਿਹੜਾ ਮੂਲ ਜਿਹੜਾ ਸਾਹ ਲੈਂਦਾ ਹੈਗਾ ਉਹ ਜਿਹੜਾ ਹੈਗਾ ਉਹ ਠਾਕਰ ਹੈਗਾ। ਠਾਕਰ ਮਨੁਆ ਰਾਖੋ ਠਾਏ। ਹੁਣ ਠਾਕਰ ਜਿਹੜਾ ਉਹ ਵੱਡੇ ਨੂੰ ਕਿਹਾ ਹੈਗਾ ਕਿਉਂਕਿ ਉਹ ਵੱਡਾ ਹੈਗਾ। ਕਹਿੰਦੇ ਹਰ ਜੇਠ ਜੜੰਦਾ ਲੋੜੀਏ ਜਿਸ ਆਗੇ ਸਭ ਨਿਵੰਨ। ਵੱਡਾ ਜਿਵੇਂ ਜੇਠ ਨੂੰ ਵੱਡਾ ਕਹਿੰਦੇ, ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈ ਵੱਡਾ ਹੈਗਾ। ਤੇ ਇਸ ਕਰਕੇ ਆਪਾਂ ਉਹਨੂੰ ਜਿਹੜਾ ਧਿਆਨ ਹੈਗਾ ਉਹਦੇ ਵਿੱਚ ਹੀ ਲਾਉਣਾ ਹੈ। ਆਪਾਂ ਉਹਦੇ ਨਾਲ ਸ਼ਬਦ ਵਿਚਾਰ ਕਰਨੀ ਹੈ, ਸ਼ਬਦ ਵਿਚਾਰ ਵਿੱਚੋਂ ਗਿਆਨ ਮਿਲਣਾ ਹੈਗਾ। ਤੇ ਉਹ ਜਿਹੜਾ ਗਿਆਨ ਹੈ ਜਦੋਂ ਅੰਦਰ ਵਾਲੇ ਨੂੰ ਉਹਦੇ ਵਿੱਚੋਂ ਸਮਝ ਆ ਜਾਂਦੀ ਹੈ ਤੇ ਉਹ ਹੀ ਨਾਮ ਬਣ ਜਾਂਦਾ ਹੈ। ਬਿਸਮਨ ਬਿਸਮ ਰਹੇ ਬਿਸਮਾਦ ਨਾਨਕ ਆਪਣੀ ਗਤ ਜਾਨੋ ਆਪ। ਹੁਣ ਜਦੋਂ ਏਦਾਂ ਸਮਝ ਲੱਗਦੀ ਹੈ, ਜਿਹੜਾ ਮਨ ਉਹ ਬਿਸਮ ਹੋ ਜਾਂਦਾ ਹੈ, ਖੁਸ਼ੀ ਵਿੱਚ ਆ ਜਾਂਦਾ, ਬਿਸਮਾਦ ਹੋ ਜਾਂਦਾ ਵੀ ਆਪਾਂ ਜੋ ਸਮਝਦੇ ਆ ਉਹ ਤਾਂ ਕੁਛ ਵੀ ਨਹੀਂ ਨਿਕਲਿਆ ਵਿੱਚੋਂ, ਉਹ ਤਾਂ ਹੈ ਹੀ ਨਹੀਂ ਜੋ ਕੁਛ। ਗੁਰਬਾਣੀ ਤੋਂ ਜਦੋਂ ਸਮਝ ਆਉਂਦੀ ਹੈ, ਕਹਿੰਦੇ ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ। ਜਦੋਂ ਜਿੱਦਾਂ ਤੁਹਾਨੂੰ ਥੋੜ੍ਹੀ ਥੋੜ੍ਹੀ ਸਮਝ ਆਉਂਦੀ ਹੈ ਫਿਰ ਪਤਾ ਲੱਗਦਾ ਕਿ ਜੋ ਕੁਛ ਧਰਮ ਦੇ ਵਿੱਚ ਜੋ ਪ੍ਰਚਾਰ ਹੋ ਰਿਹਾ ਆਲੇ ਦੁਆਲੇ ਬਾਹਰ ਗੁਰਦੁਆਰਿਆਂ 'ਚ ਜਾਂ ਹੋਰ ਜਿੱਥੇ ਵੀ ਕਿਤੇ ਕੋਈ ਧਰਮ ਦੀ ਸੰਸਥਾ ਹੈ, ਉਹ ਸਾਰਾ ਹੀ ਗੁਰਬਾਣੀ ਦੇ ਉਲਟ ਹੈਗਾ। ਇਸ ਤਰ੍ਹਾਂ ਜਿਹਨੂੰ ਸਮਝ ਆਉਂਦੀ ਹੈ ਉਹਦਾ ਮਨ ਖੁਸ਼ੀ ਖੇੜੇ ਵਿੱਚ ਆ ਜਾਂਦਾ, ਉਹ ਬਿਸਮਾਦ ਹੋ ਜਾਂਦਾ ਹੈ। ਨਾਨਕ ਜੀ ਕਹਿੰਦੇ ਆ ਇਸ ਤਰ੍ਹਾਂ ਜਿਹੜਾ ਉਹ ਆਪਣੀ ਗਤ ਉਹ ਆਪੇ ਹੀ ਜਾਣਦਾ ਹੈਗਾ। ਹੁਣ ਜਿਹਨੂੰ ਇਸ ਚੀਜ਼ ਦੀ ਸਮਝ ਪਈ ਹੈ, ਜਿਹੜਾ ਬਿਸਮਾਦ ਹੈ ਉਹ ਆਪਣੀ ਗਤ ਨੂੰ ਆਪੇ ਹੀ ਜਾਣਦਾ, ਕਿਉਂਕਿ ਉਹਨੂੰ ਸਮਝ ਪੈ ਗਈ ਆ। ਉਹ ਅੰਤਰਮੁਖੀ ਹੋ ਗਿਆ, ਨਹੀਂ ਤਾਂ ਬਾਕੀ ਸਾਰੇ ਬਾਹਰਮੁਖੀ ਹੈ। ਤੇ ਇਸ ਤਰ੍ਹਾਂ ਉਹਦੀ ਜਿਹੜੀ ਗਤੀ ਉਹ ਆਪੇ ਜਾਣਦਾ ਹੈਗਾ। ਕਿਉਂਕਿ ਤੇ ਜਿੰਨੇ ਵੀ ਆਪਾਂ ਹੈਗੇ ਆ ਸਾਰਿਆਂ ਦਾ ਜਿਹੜਾ ਆਪੋ ਆਪਣਾ ਸਿਸਟਮ ਆ, ਕਿਸੇ ਨੇ ਧਿਆਨ ਕਿਸੇ ਪਾਸੇ ਲਾਇਆ, ਕਿਸੇ ਨੇ ਕਿਸੇ ਪਾਸੇ ਲਾਇਆ। ਇਸ ਕਰਕੇ ਜਿਹੜਾ ਜੀਵ ਹੈਗਾ ਆਪਣੀ ਗਤੀ ਆਪੇ ਜਾਣਦਾ ਹੈਗਾ, ਮਨ ਦੀਆਂ ਇੱਛਾਵਾਂ ਕਰਕੇ ਇੱਥੇ ਫਸਿਆ ਹੈ।
ਜੈ ਅਛਲ ਅਛੇਦ ਅਭੇਦ ਸਮਾਇਆ, ਊਹਾਂ ਕਿਸੇ ਵਿਆਪਤ ਮਾਇਆ, ਆਪਸ ਕੋ ਆਪੇ ਆਦੇਸ਼, ਤੈ ਗੁਣ ਕਾ ਨਾਹੀ ਪ੍ਰਵੇਸ਼। ਹੁਣ ਜਦੋਂ ਸ੍ਰਿਸ਼ਟੀ ਨਹੀਂ ਸੀ ਤਾਂ ਉਦੋਂ ਇਹਨੂੰ ਕੌਣ ਛੱਡ ਸਕਦਾ ਹੈਗਾ, ਤੇ ਕੌਣ ਇਹਦੇ ਤੇ ਕੋਈ ਤਰਕ ਕਰ ਸਕਦਾ ਹੈ, ਤੇ ਕੌਣ ਇਹਦਾ ਭੇਦ ਪਾ ਸਕਦਾ ਹੈਗਾ। ਤੇ ਇਹ ਆਪੇ ਆਪ ਆਪਣੇ ਆਪ ਵਿੱਚ ਜਦੋਂ ਸਮਾਇਆ ਹੋਇਆ ਸੀਗਾ, ਤੇ ਉਦੋਂ ਉਹਾਂ ਕਿਸੇ ਉਦੋਂ ਉਹਨੂੰ ਦੱਸੋ ਵੀ ਮਾਇਆ ਕਿਹਨੂੰ ਵਿਆਪਤੀ ਸੀਗੀ, ਉਹਨੂੰ ਮਾਇਆ ਦਾ ਤੇ ਕੋਈ ਲੇਪ ਹੈ ਹੀ ਨਹੀਂ ਸੀ। ਆਪਸ ਕੋ ਆਪੇ ਆਦੇਸ਼, ਜਦੋਂ ਆਪਣੇ ਆਪ ਨੂੰ ਆਪੇ ਹੀ ਆਦੇਸ਼ ਹੁਕਮ ਕਰਨ ਵਾਲਾ ਸੀ, ਤੇ ਫਿਰ ਉਹ ਦੱਸੋ ਫਿਰ ਇਹ ਜਿਹੜਾ ਤੈ ਗੁਣ ਕਾ ਨਾ ਹੀ ਪ੍ਰਵੇਸ਼, ਤੇ ਜਿੱਥੇ ਤਿੰਨ ਗੁਣਾਂ ਦਾ ਪ੍ਰਵੇਸ਼ ਨਹੀਂ ਹੈਗਾ ਤੇ ਉੱਥੇ ਫਿਰ ਕਾਰਮ ਫਿਲਾਸਫੀ ਇਹ ਕਿੱਥੋਂ ਆ ਗਏ। ਤੀਨ ਗੁਣਾ ਇਹ ਜਗਤ ਪਾਇਆ, ਮਹਾ ਮਾਇਆ ਤਿਸ ਕੀ ਹੈ ਛਾਇਆ। ਹੁਣ ਇਹ ਤਿੰਨ ਗੁਣਾਂ ਵਾਲਾ ਜਗਤ ਹੈਗਾ ਤੇ ਮਾਇਆ ਉਹਦੀ ਛਾਇਆ ਹੈਗੀ। ਹੁਣ ਇੱਥੇ ਇਹ ਹੀ ਹੈਗਾ ਕਿ ਜਦੋਂ ਇਹ ਚੀਜ਼ ਨਹੀਂ ਸੀ ਤੇ ਅਛਲ ਅਛੇਦ ਅਭੇਦ ਜਿਹੜਾ ਉਹ ਸਮਾਇਆ ਹੋਇਆ ਸੀ ਆਪਣੇ ਆਪੇ ਵਿੱਚ, ਤੇ ਉਦੋਂ ਦੱਸੋ ਫਿਰ ਮਾਇਆ ਕਿਹਨੂੰ ਵਿਆਪਦੀ ਸੀ ਤੇ ਕੌਣ ਕਿਹਨੂੰ ਹੁਕਮ ਕਰਦਾ ਸੀ, ਤੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਹੀ ਹੈ ਨਹੀਂ ਸੀ। ਇਸ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਬੜੀ ਬਰੀਕੀ ਦੇ ਨਾਲ ਹਰੇਕ ਗੱਲ ਨੂੰ ਸਮਝਾਇਆ ਜਾ ਰਿਹਾ ਹੈਗਾ। ਜੈ ਏਕੈ ਏਕ ਏਕ ਭਗਵੰਤਾ, ਤੇ ਕੌਣ ਅਚਿੰਤ ਕਿਸ ਲਾਗੇ ਚਿੰਤਾ। ਜਦੋਂ ਹਰੇਕ ਜਿਹੜੀ ਜੋਤ ਹੈਗੀ ਆ ਉਹ ਇੱਕ ਏਕ ਸੀ, ਭਾਵ ਇੱਕ ਸਰੂਪ ਸੀ, ਸੱਚ ਸਰੂਪ ਸੀਗੀ। ਤੇ ਹਰੇਕ ਜਿਹੜਾ ਇੱਕ ਭਗਵੰਤਾ ਆਪਣੇ ਆਪ ਜਿਹੜਾ ਹਰੇਕ ਉਹਨੂੰ ਪੂਰਨ ਗਿਆਨ ਸੀਗਾ। ਸੋ ਭਗਵਤੀ ਜੋ ਭਗਵੰਤ ਹੈ ਜਾਣੇ। ਹੁਣ ਜਿਹੜਾ ਭਗਵੰਤ ਨੂੰ ਜਾਣ ਲੈਂਦਾ ਉਹ ਹੀ ਭਗਵਤੀ ਹੈਗਾ। ਇੱਕ ਭਗਵੰਤਾ ਜਿਹੜੀ ਇੱਛਾ ਸ਼ਕਤੀ ਦੇ ਲੈਵਲ ਤੇ ਸਾਰੇ ਇੱਕ ਹੈਗੇ ਆ, ਸਾਰਿਆਂ ਦੀ ਫਿਲਾਸਫੀ ਇੱਕ ਹੈਗੀ ਆ। ਜਿਵੇਂ ਭਗਤ ਸਾਹਿਬਾਨ, ਸਤਿਗੁਰ ਹੈਗੇ ਆ, ਭੱਟ ਹੈਗੇ ਆ, ਹੋਰ ਜਿੰਨਿਆਂ ਦੀ ਵੀ ਬਾਣੀ ਹੈ ਉਹ ਏਕ ਹੈ। ਏਕ ਦਾ ਮਤਲਬ ਹੈ ਉਹਨਾਂ ਦੀ ਜਿਹੜੀ ਵਿਚਾਰਧਾਰਾ ਇੱਕ ਹੈਗੀ ਆ, ਸੱਚ ਹੈਗੀ ਆ, ਪਰ ਉਵੇਂ ਜੋਤ ਰੂਪ ਵਿੱਚ ਸਾਰੇ ਅਲੱਗ-ਅਲੱਗ ਹੈਗੇ ਆ। ਕਿ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਜਿਹੜਾ ਹੁਕਮ ਉਹ ਇੱਕੋ ਹੀ ਹੈਗਾ, ਪਰ ਉਵੇਂ ਉਹਨਾਂ ਨੂੰ ਪੂਰਨ ਗਿਆਨ ਹੈਗਾ ਸਾਰਿਆਂ ਨੂੰ ਜਿਹੜੇ ਇੱਕ ਹੈਗੇ। ਤੇ ਕੌਣ ਚਿੰਤ ਕਿਸੇ, ਹੁਣ ਫਿਰ ਕਹਿੰਦੇ ਉੱਥੇ ਦੱਸੋ ਕਿ ਕਿਹੜਾ ਚਿੰਤ ਹੈ ਤੇ ਕਿਹਨੂੰ ਚਿੰਤਾ ਲੱਗਦੀ ਹੈਗੀ ਆ। ਜੇ ਆਪਨ ਆਪ ਪਤਿਆਰਾ, ਤੇ ਕੌਣ ਕਥੇ ਕੌਣ ਸੁਣਨੇ ਹਾਰਾ। ਜਦੋਂ ਜਿਹੜਾ ਹਰੇਕ ਇੱਕ ਜਿਹੜਾ ਇੱਕ ਸਰੂਪ ਹੈਗਾ, ਭਾਵ ਪੂਰਨ ਬ੍ਰਹਮ ਹੈਗਾ, ਆਪਨ ਆਪ ਪਤਿਆਰਾ, ਜਦੋਂ ਉਹਨੇ ਆਪਣੇ ਆਪ ਵਿੱਚ ਹੀ ਹੁੰਦਾ, ਆਪਣਾ ਮਨ ਉਹਦੇ ਅੰਦਰ ਹੀ ਹੁੰਦਾ, ਉਹਦਾ ਜਿਹੜੀ ਇੱਛਾ ਕੋਈ ਇੱਛਾ ਨਹੀਂ ਹੁੰਦੀ ਉਹਦੇ ਅੰਦਰ ਮਾਇਆ ਦੀ, ਤੇ ਸਹਿਜ ਅਵਸਥਾ ਵਿੱਚ ਹੁੰਦਾ। ਤੇ ਤੁਸੀਂ ਦੱਸੋ ਤੇ ਕੌਣ ਕਥੇ, ਕਹਿੰਦੇ ਕੌਣ ਉਦੋਂ ਕਥਾ ਕਰਦਾ ਹੈਗਾ, ਕੌਣ ਬੋਲਦਾ ਹੈਗਾ ਤੇ ਕੌਣ ਸੁਣਦਾ ਹੈਗਾ। ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ ਆਪੇ ਪਹੁੰਚਾ। ਉਹਦੀ ਗੱਲ ਕੀਤੀ ਜਾ ਰਹੀ ਹੈ, ਜਿਹੜਾ ਉੱਚੇ ਤੇ ਉੱਚਾ ਭਗਵੰਤ। ਹੁਣ ਇੱਥੇ ਵੀ ਭਗਵੰਤ ਆ ਗਿਆ ਸ਼ਬਦ। ਉੱਚੇ ਤੇ ਉੱਚਾ ਭਗਵੰਤ ਜਿਹੜਾ ਹੈਗਾ, ਜਿਹੜਾ ਸੱਚ ਸਰੂਪ ਹੈ, ਜਿਹੜਾ ਅਕਾਲ ਸਰੂਪ ਹੈ, ਜਿਹਦੇ ਵਿੱਚ 8 ਗੁਣ ਹੈਗੇ ਆ। 8 ਗੁਣਾਂ ਦਾ ਗਿਆਨ। ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸਵੈ ਭੰਗ। ਜਿਹੜਾ ਗੁਰ ਪ੍ਰਸਾਦ ਉਹ ਪ੍ਰਾਪਤ ਹੁੰਦਾ ਹੈਗਾ। ਜਦੋਂ 8 ਗੁਣਾਂ ਦੀ ਕਿਸੇ ਨੂੰ ਸੋਝੀ ਹੁੰਦੀ ਹੈ, ਫਿਰ ਉਹਦੇ ਵਿੱਚੋਂ ਗਿਆਨ ਦਾ ਪ੍ਰਸਾਦ ਮਿਲਦਾ ਹੈਗਾ, ਉਹਨੂੰ ਨਾਮ ਕਹਿੰਦੇ ਹੈਗੇ। ਕਹਿੰਦੇ ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ ਆਪੇ ਪਹੁੰਚਾ। ਹੁਣ ਜਿਹੜਾ ਬਹੁ ਬੇਅੰਤ ਊਚ ਤੇ ਉੱਚਾ ਜਦੋਂ ਵੀ ਕੋਈ ਖੋਜ ਕਰਦਾ ਹੈਗਾ, ਫਿਰ ਉਹਨੂੰ ਪਤਾ ਲੱਗਦਾ ਕਿ ਉੱਚੇ ਤੇ ਉੱਚਾ ਭਗਵੰਤ ਹੈਗਾ, ਜਿਹੜਾ ਆਪਣਾ ਮੂਲ ਹੈਗਾ, ਉਹੀ ਸਭ ਕੁਛ ਹੈਗਾ। ਤੇ ਜਿਹੜਾ ਨਾਨਕ ਆਪਸ ਕੋ ਆਪੇ ਪਹੁੰਚਾ। ਹੁਣ ਜਿਹੜਾ ਹਰੇਕ ਜੀਵ ਹੈਗਾ ਉਹੀ ਆਪਣੇ ਆਪੇ ਤੱਕ ਪਹੁੰਚ ਸਕਦਾ ਹੈਗਾ। ਇਸੇ ਕਰਕੇ ਗੁਰਬਾਣੀ ਚਾਹੁੰਦਾ ਹੈ, ਆਪਸ ਬਾਰੇ ਮੈਂ ਮਿਲੇ, ਮੈਂ ਮਿਲੀਏ ਸੁਖ ਹੋਏ। ਕਹੋ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਕਿਉਂਕਿ ਜਿੰਨਾ ਚਿਰ ਆਪਣੇ ਆਪੇ ਦੀ ਖੋਜ ਨਹੀਂ ਕਰਦੇ, ਉਹਨਾਂ ਚਿਰ ਭਰਮ ਦਾ ਜਿਹੜਾ ਪਰਦਾ ਉਹ ਲੈਂਦਾ ਨਹੀਂ ਹੈਗਾ। ਕਿਉਂਕਿ ਜਿਹੜੀ ਜੋਤ ਹੈਗੀ ਆ, ਹਰੇਕ ਜੀਵ ਜਿਹੜਾ ਹੈਗਾ ਉਹ ਮਨ ਤੋਂ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਮੂਲ ਪਛਾਣੇ ਤਾਸੋ ਜਾਣੇ, ਜਨਮ ਮਰਨ ਕੀ ਸੋਝੀ ਹੋਏ। ਹੁਣ ਜਿਹੜਾ ਆਪਣਾ ਮੂਲ ਉਹ ਸੱਚ ਸਰੂਪ ਹੈ। ਬੋਲੇ ਭਰਤਰੀ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਹੁਣ ਸੱਚ ਸਰੂਪ ਆ, ਉਹ ਜਿਹੜਾ ਸੱਚ ਸਰੂਪ ਆ ਉਹਦੇ ਵਿੱਚ ਮਾਇਆ ਦੀ ਇੱਛਾ ਹੋਣ ਕਰਕੇ ਸਰੀਰ ਵਿੱਚ ਫਸਿਆ ਹੋਇਆ ਹੈ। ਤੇ ਜਿਹੜਾ ਫਸਿਆ ਹੋਇਆ ਉਹਨੂੰ ਸਮਝਣ ਦੇ ਲਈ ਗਿਆਨ ਦੀ ਲੋੜ ਹੈ। ਜਿਵੇਂ ਜਿਵੇਂ ਆਪਣੇ ਆਪੇ ਦੀ ਖੋਜ ਕਰਦੇ ਆ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਜਿਹੜਾ ਮੇਰਾ ਜਨਮ ਹੈਗਾ ਉਹ ਭਰਮ ਵਿੱਚ ਹੋਇਆ, ਅਗਿਆਨਤਾ ਵਿੱਚ ਹੋਇਆ। ਕਿਉਂਕਿ ਭਰਮ ਦੇ ਕਰਕੇ ਇਹਨੂੰ ਹਉਮੈ ਹੈ ਕਿ ਮੇਰੀ ਐਗਜ਼ਿਸਟੈਂਸ ਹੈ, ਕਿ ਮੈਂ ਐਗਜ਼ਿਸਟ ਕਰਦਾ ਹੈਗਾ, ਜਦ ਕਿ ਜਿਹੜਾ ਐਗਜ਼ਿਸਟ ਕਰਦਾ ਉਹ ਸੱਚ ਹੈਗਾ ਤੇ ਝੂਠ ਤਾਂ ਉਹਦੀ ਕਾਪੀ ਹੈ, ਡੁਪਲੀਕੇਟ ਹੈਗਾ ਝੂਠ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇਹ ਸਾਰਾ ਝੂਠ ਹੈਗਾ, ਕਿਉਂਕਿ ਜਿਹੜਾ ਆਪਣਾ ਮੂਲ ਉਹ ਸਤ ਸਰੂਪ ਹੈਗਾ। ਇੱਕ ਤੇ ਸਭ ਦੂਜਾ ਹੁਆ, ਇੱਕੋ ਵਰਤੇ ਔਰ ਨ ਵੀ ਆ। ਹੁਣ ਇੱਕ ਤੋਂ ਇਹ ਦੋ ਹੋਏ ਆ,
ਦੋ ਕਾਹਦੇ ਲਈ ਹੋਏ? ਜਿਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਉਹ ਦੋ ਹੋ ਗਏ, ਜਿਹਦੇ ਅੰਦਰ ਨਹੀਂ ਪੈਦਾ ਹੋਈ ਉਹ ਇੱਕੋ ਹੀ ਹੈਗਾ। ਉਹਨਾਂ ਦਾ ਜਿਹੜਾ ਹੁਕਮ ਹੈਗਾ ਇਹਨਾਂ ਨੂੰ ਭਰ ਕੇ ਪੂਰਾ ਕਰ ਰਿਹਾ, ਸਮਝਾ ਰਿਹਾ ਹੈਗਾ। ਇਸ ਤਰ੍ਹਾਂ ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ आपे पहुँचा। कबीर जाको खोजते पायो सोई ठौर, सोई फिर के तू पिया जाको कहता और। ਭਗਤ ਕਬੀਰ ਜੀ ਕਹਿੰਦੇ ਕਿ ਜਿਹਨੂੰ ਖੋਜਦੇ ਫਿਰਦੇ ਸੀ, ਬਾਹਰ ਲੱਭਦੇ ਫਿਰਦੇ ਸੀ, ਉਹ ਠੌਰ ਸਾਨੂੰ ਲੱਭ ਗਿਆ ਹੈਗਾ। ਸੋਈ ਫਿਰ ਕੇ ਤੂੰ ਪਿਆ, ਕਹਿੰਦੇ ਜਦੋਂ ਸਮਝ ਆਈ ਹੈ ਫਿਰ ਪਤਾ ਲੱਗਿਆ ਕਿ ਜਿਹੜਾ ਅਸਲੀ ਉਹ ਤਾਂ ਤੂੰ ਖੁਦ ਹੀ ਹੈਗਾ। ਜਿਹਨੂੰ ਤੂੰ ਔਰ ਸਮਝਦਾ ਸੀਗਾ ਉਹ ਤਾਂ ਤੂੰ ਆਪ ਹੀ ਹੈਗਾ। ਹੁਣ ਜਿਹੜੀ ਜੋਤ ਉਹ ਆਪ ਹੀ ਤਾਂ ਸਰੀਰ ਵਿੱਚ ਫਸੀ ਹੈ ਤੇ ਬਾਹਰ ਕਿਹਨੂੰ ਲੱਭਦੀ ਫਿਰਦੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਿਖਾਵੈ। ਹੁਣ ਕਹਿੰਦੇ ਜੋ ਬ੍ਰਹਮੰਡ ਵਿੱਚ ਸੀਗਾ ਉਹ ਹੁਣ ਪਿੰਡ ਵਿੱਚ ਹੈਗਾ, ਤੇ ਜਿਹੜਾ ਪਿੰਡ ਦਾ ਮਤਲਬ ਸਰੀਰ ਵਿੱਚ ਹੈਗਾ। ਤੇ ਕਹਿੰਦਾ ਜਿਹੜਾ ਇਹਨੂੰ ਖੋਜਦਾ ਹੈਗਾ ਉਹਨੂੰ ਲੱਭ ਪੈਂਦਾ, ਕਿਉਂਕਿ ਇਹਦੇ ਵਿੱਚ ਹੀ ਤਾਂ ਹੈਗਾ, ਆਪ ਹੀ ਤਾਂ ਹੈਗਾ। ਆਪਣੇ ਆਪ ਇਹਦੀ ਖੋਜ ਨਹੀਂ ਕਰਦਾ ਹੈਗਾ, ਬਾਹਰ ਲੱਭਦਾ ਫਿਰਦਾ ਮੰਦਿਰਾਂ ਦੇ ਵਿੱਚ, ਮਸਜਿਦਾਂ ਵਿੱਚ, ਗੁਰਦੁਆਰਿਆਂ ਵਿੱਚ, ਚਰਚਾਂ ਵਿੱਚ। ਹੁਣ ਇੱਥੇ ਇੱਕ ਪੀਪੇ ਜੀ ਕਹਿ ਰਹੇ ਕਿ ਪਰਮ ਤੱਤ ਹੈਗਾ, ਸਤਿਗੁਰ ਹੋਏ ਲਿਖਾਏ। ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈਗਾ ਉਹ ਇਹ ਗੱਲ ਸਮਝਾ ਸਕਦਾ ਹੈਗਾ, ਕਿਉਂਕਿ ਪਰਮ ਤੱਤ ਹੈਗਾ। ਇੱਕ ਤੱਤ ਜਿਹੜਾ ਆਕਾਸ਼ ਇੱਕ ਤੱਤ ਹੈਗਾ, ਉਹਦੇ ਵਿੱਚ ਜਿਹੜੀ ਜੋਤ ਉਹ ਪਰਮ ਤੱਤ ਹੈਗੀ ਆ। ਇਸੇ ਕਰਕੇ ਬੋਲੇ ਭਰਤਰੀ ਸਤ ਸਰੂਪ, ਪਰਮ ਤੱਤ ਮੈਂ ਰੇਕ ਨਾ ਰੂਪ। ਜਿਹੜਾ ਬੋਲਣ ਵਾਲਾ ਉਹ ਸੱਚ ਸਰੂਪ ਹੈਗਾ। ਜਿਹੜਾ ਵੀ ਸਰੀਰ ਦੇ ਵਿੱਚ ਬੋਲਦਾ ਹੈਗਾ ਨਾ, ਆਪਾਂ ਸਰੀਰ ਦਾ ਨਾਂ ਰੱਖਿਆ ਆ ਕਿ ਫਲਾਨਾ ਸਿੰਘ ਹੈ, ਪਰ ਉਹ ਫਲਾਨਾ ਸਿੰਘ ਨਹੀਂ ਬੋਲਦਾ। ਉਹ ਜਿਹੜਾ ਬੋਲਣ ਵਾਲਾ ਹੈਗਾ ਉਹ ਸੱਚ ਦਾ ਸਰੂਪ ਹੈਗਾ, ਉਹ ਬੋਲ ਰਿਹਾ ਹੈਗਾ। ਜਿਵੇਂ ਜਦੋਂ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਫਿਰ ਉਹਦੇ ਸਰੀਰ ਨੂੰ ਤੁਸੀਂ ਦੇਖੋ ਤਾਂ ਕੀ ਨਹੀਂ ਹੁੰਦਾ, ਨਾ ਉਹ ਬੋਲ ਸਕਦਾ, ਨਾ ਉਹ ਦੇਖ ਸਕਦਾ ਹੈਗਾ, ਨਾ ਉਹ ਸੁਣ ਸਕਦਾ ਹੈਗਾ। ਇਸ ਦਾ ਮਤਲਬ ਹੈ ਕਿ ਜਿਹੜਾ ਉਹ ਸਰੀਰ ਹੈਗਾ, ਸਰੀਰ ਦਾ ਨਾਂ ਸੀ, ਉਹ ਨਾਂ ਵੀ ਤੇ ਸਰੀਰ ਇੱਥੇ ਪਿਆ ਹੈਗਾ, ਪਰ ਜਿਹੜਾ ਵਿੱਚੋਂ ਨਿਕਲ ਗਿਆ ਹੈਗਾ ਉਹੀ ਅਸਲੀ ਸੀ, ਉਹੀ ਤੱਤ ਸੀਗਾ, ਉਹੀ ਆਤਮਾ ਸੀਗੀ। ਕਹਿੰਦੇ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵੋਗੇ ਉਸਕੋ ਤੁਮ ਕੌਣ ਰੋਈ। ਕਹਿੰਦੇ ਤੁਸੀਂ ਉਹਨੂੰ ਰੋ ਰਹੇ ਹੈਗੇ ਆ ਤੇ ਕੱਲ ਨੂੰ ਤੁਹਾਨੂੰ ਕੌਣ ਰੋਊਗਾ। ਕਹਿੰਦੇ ਉਹੀ ਕੀ ਕਰਦੇ ਹੋ, ਉਹ ਜਿਹੜਾ ਵਿੱਚ ਸੀ ਉਹ ਤਾਂ ਨਿਕਲ ਗਿਆ, ਉਹਦਾ ਤਾਂ ਤੁਹਾਨੂੰ ਗਿਆਨ ਨਹੀਂ ਹੈਗਾ। ਇਸੇ ਕਰਕੇ ਆਪਾਂ ਸਰੀਰ ਦੀ ਫੋਟੋ ਲੈ ਕੇ ਦਿਨ ਮਨਾਉਂਦੇ ਆ ਜਾਂ ਉਹਦੇ ਲਈ ਪੂਜਾ ਪਾਠ ਕਰਦੇ ਆ, ਪਰ ਆਪਾਂ ਅਸਲੀ ਨੂੰ ਤਾਂ ਸਮਝਿਆ ਨਹੀਂ ਅਸਲੀ ਕੌਣ ਸੀ। ਜਿਹੜਾ ਅਸਲੀ ਤਾਂ ਸੱਚ ਦਾ ਸਰੂਪ ਹੀ ਸੀਗਾ। ਅਗਿਆਨਤਾ ਦੇ ਕਰਕੇ ਉਹ ਸਰੀਰ ਉਹਨੂੰ ਮਿਲਿਆ ਸੀ, ਉਹ ਸਰੀਰ ਦੇ ਵਿੱਚ ਫਿਰ ਅਗਿਆਨਤਾ ਵਿੱਚ ਹੀ ਚਲਾ ਗਿਆ ਹੈਗਾ ਤੇ ਅਗਿਆਨਤਾ ਵਿੱਚ ਹੀ ਆਇਆ ਸੀਗਾ। ਤੇ ਜਿੰਨਾ ਚਿਰ ਕੋਈ ਗਿਆਨ ਨਹੀਂ ਲੈਂਦਾ ਉਹਨਾਂ ਚਿਰ ਉਹਦਾ ਜਿਹੜਾ ਛੁਟਕਾਰਾ ਨਹੀਂ ਹੁੰਦਾ। ਇਸੇ ਕਰਕੇ ਇੱਥੇ ਜਨਮ ਮਰਨ ਦੇ ਚੱਕਰ ਵਿੱਚ ਪਿਆ ਹੈਗਾ, ਕਿਉਂਕਿ ਜਨਮ ਮਰਨ ਹੁੰਦਾ ਨਹੀਂ ਹੈ, ਪਰ ਭਰਮ ਕਰਕੇ ਜੇ ਜਾ ਮੰਨਦਾ ਹੈਗਾ ਤੇ ਉਸ ਕਰਕੇ ਜਿੰਨਾ ਚਿਰ ਇਹਨੂੰ ਗਿਆਨ ਨਹੀਂ ਹੁੰਦਾ ਇਹ ਜਨਮ ਮਰਨ ਦਾ ਚੱਕਰ ਇਹਦਾ ਖਤਮ ਨਹੀਂ ਹੁੰਦਾ ਹੈਗਾ। ਨਾਨਕ ਬੱਧਾ ਘਰ ਤਾਹਾਂ ਤੇ ਮਿਰਤ ਨਾ ਜਨਮ ਜਰਾ। ਹੁਣ ਨਾਨਕ ਨੇ ਤਾਂ ਘਰ ਉੱਥੇ ਬੰਨਿਆ ਹੈ ਜਿੱਥੇ ਮਿਰਤ ਜਨਮ ਜਰਾ ਨਹੀਂ ਹੁੰਦਾ, ਕਿਉਂਕਿ ਜਿਹੜੇ ਸੱਚ ਸਰੂਪ ਹੋ ਗਏ, ਜਿਨ੍ਹਾਂ ਨੂੰ ਸੱਚ ਦਾ ਗਿਆਨ ਹੋ ਗਿਆ, ਉਹ ਫਿਰ ਜਨਮ ਮਰਨ ਦੇ ਚੱਕਰ 'ਚ ਉਹ ਬਾਹਰ ਨਿਕਲਦੇ ਆ, ਬਾਕੀ ਨਹੀਂ ਨਿਕਲਦੇ। ਬਾਕੀ ਤਾਂ ਫਸੇ ਰਹਿੰਦੇ। ਕਹਿੰਦੇ ਹਉਮੈ ਇਹੀ ਬੰਧਨਾ ਫਿਰ ਜੋਨੀ ਪਾਏ। ਹਉਮੈ ਦੇ ਕਰਕੇ ਮੁੜ ਜਨਮ ਲੈਂਦਾ ਹੈਗਾ। ਜਿੰਨਾ ਚਿਰ ਇਹਨੂੰ ਇੱਛਾਵਾਂ ਹੈਗੀਆਂ ਮਾਇਆ ਦੀਆਂ ਉਹਨਾਂ ਚਿਰ ਮੁੜ ਆਉਂਦਾ ਰਹਿੰਦਾ ਹੈਗਾ। ਜੈ ਆਪ ਰਚਿਓ ਪ੍ਰਪੰਚ ਆਕਾਰ, ਤੈ ਗੁਣ ਮੈਂ ਕੀਨੋ ਵਿਸਥਾਰ। ਪਾਪ ਪੁੰਨ ਤੈ ਭਈ ਕਹਾਵਤ, ਕਉ ਨਰਕ ਕਉ ਸੁਰਗ ਬਸ਼ਾਵਤ। ਕਹਿੰਦੇ ਹਰੇਕ ਜਿਹੜਾ ਜੀਵ ਹੈਗਾ ਉਹਨੇ ਆਪਣਾ ਪ੍ਰਪੰਚ ਕਰਕੇ, ਝੂਠ ਕਰਕੇ, ਅਗਿਆਨਤਾ ਦੇ ਕਰਕੇ ਆਕਾਰ ਲਿਆ ਹੈਗਾ ਤੇ ਤਿੰਨਾਂ ਗੁਣਾਂ ਦੇ ਵਿੱਚ ਵਿਸਥਾਰ ਕੀਤਾ ਹੈਗਾ। ਜੇ ਆਪ ਰਚਿਓ ਪ੍ਰਪੰਚ ਕਰ, ਪ੍ਰਪੰਚ ਹੁੰਦਾ ਕਹਿੰਦੇ ਫਲਾਨਾ ਬੰਦਾ ਪ੍ਰਪੰਚ ਕਰਦਾ ਹੈਗਾ। ਪ੍ਰਪੰਚ ਕਰਨ ਦਾ ਮਤਲਬ ਉਹ ਸੱਚ ਨੂੰ ਛੱਡਿਆ ਤੇ ਝੂਠਾ ਵਿਖਾਵਾ ਕਰਦਾ, ਉਹਨੂੰ ਪ੍ਰਪੰਚ ਕਹਿੰਦੇ ਆ। ਇਹ ਪ੍ਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤਾਨ ਨਾ ਹੋਈ। ਇਹ ਜਿਹੜੀ ਪਾਰ ਬ੍ਰਹਮ ਦੀ ਲੀਲਾ ਹੈ, ਕਹਿੰਦੇ ਪੱਪੇ ਪਾਤਸ਼ਾਹ ਪਰਮੇਸ਼ਰ ਵੇਖਣ ਨੂੰ ਪ੍ਰਪੰਚ ਗਿਆ। ਹੁਣ ਪਾਤਸ਼ਾਹ ਪਰਮੇਸ਼ਰ ਜਿਹੜਾ ਹੈਗਾ ਉਹਦਾ ਇਹ ਖੇਲ ਹੈਗਾ। ਹੁਣ ਜਦੋਂ ਜਿਹਦੇ ਵਿੱਚ ਕਮੀ ਆਈ ਉਹਨੂੰ ਮਾਇਆ ਦੀ ਇੱਛਾ ਪੈਦਾ ਹੋਈ। ਹੁਣ ਜਦੋਂ ਮਾਇਆ ਦੀ ਇੱਛਾ ਪੈਦਾ ਹੋਈ ਹੁਣ ਉਹੀ ਸਰੀਰ ਦੇ ਵਿੱਚ ਫਸਿਆ ਹੋਇਆ ਹੈਗਾ। ਹੁਣ ਉਹਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਸਰੀਰ ਹੈ ਕਿ ਮੈਂ ਜੋਤ ਹੈਗਾ। ਇਹ ਵੱਡੀ ਤ੍ਰਾਸਦੀ ਹੈਗੀ, ਕਿਉਂਕਿ ਆਪਣੇ ਕੋਲ ਜਿਹੜਾ ਗਿਆਨ ਹੈਗਾ, ਜਿਹੜਾ ਗੁਰਬਾਣੀ ਦਾ ਉਪਦੇਸ਼ ਆਪਾਂ ਉਹਨੂੰ ਸਮਝਿਆ ਨਹੀਂ ਹੈਗਾ। ਇਸ ਕਰਕੇ ਆਪਾਂ ਹੋਰ ਹੀ ਚੱਕਰਾਂ ਵਿੱਚ ਫਸੇ ਹੋਏ ਆ। ਤੇ ਉਹ ਗੁਣ ਮੈਂ ਕੀਨੋ ਵਿਸਤਾਰਾ। ਤਿੰਨਾਂ ਗੁਣਾਂ ਦੇ ਵਿੱਚ ਹਰੇਕ ਦਾ ਵਿਸਤਾਰ ਹੈ। ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਇਹ ਮਾਇਆ ਦੇ ਵਿੱਚ ਇਹ ਤਿੰਨੇ ਗੁਣ ਨਹੀਂ ਔਗਣ ਹੈ ਅਸਲ ਵਿੱਚ। ਪਾਪ ਪੁੰਨ ਤੈ ਭਈ ਕਹਾਵਤ, ਕਉ ਨਰਕ ਕਉ ਸੁਰਗ ਬਸ਼ਾਵਤ। ਹੁਣ ਜਿਹੜਾ ਇੱਥੇ ਤਿੰਨਾਂ ਗੁਣਾਂ ਦਾ ਵਿਸਥਾਰ ਹੈਗਾ
ਉਹਦੇ ਵਿੱਚ ਪਾਪ ਪੁੰਨ ਤਾਂ ਕਹਾਵਤ ਹੈਗੀ ਇੱਕ, ਇਹ ਸੱਚ ਨਹੀਂ ਹੈਗਾ। ਕਹਿੰਦੇ ਕੋਈ ਨਰਕ ਕਹਿੰਦਾ ਕੋਈ ਸੁਰਗ, ਇਹਦੀਆਂ ਗੱਲਾਂ ਕਰਦਾ ਹੈਗਾ। ਇਹ ਤਿੰਨਾਂ ਗੁਣਾਂ ਵਿੱਚ ਫਸੇ ਹੋਣ ਕਰਕੇ ਜਿਹੜੀ ਵਿਚਾਰਧਾਰਾ ਇੱਥੋਂ ਇਹਨਾਂ ਨੇ ਅਡਾਪਟ ਕਰ ਲਈ ਹੈਗੀ ਆ, ਆਪਣਾ ਧਰਮ ਬਣਾ ਲਿਆ ਹੈਗਾ, ਉਹਦੇ ਵਿੱਚ ਇਹਨਾਂ ਨੇ ਪਾਪ ਪੁੰਨ ਮੰਨ ਲਿਆ ਹੈਗਾ। ਇਹ ਤਾਂ ਕਹਾਵਤ ਹੈਗੀ ਆ। ਤੇ ਕੋਈ ਨਰਕ ਕਹਿੰਦਾ ਕੋਈ ਸਵਰਗ ਕਹਿੰਦਾ। ਗੁਰਬਾਣੀ ਅਨੁਸਾਰ ਜਿਹੜਾ ਹੁਕਮ ਵਿੱਚ ਚੱਲਦਾ ਉਹ ਸਵਰਗ ਵਿੱਚ ਹੈ, ਜਿਹੜਾ ਹੁਕਮ ਦਾ ਵਿਰੋਧ ਕਰ ਰਿਹਾ ਉਹ ਨਰਕ ਵਿੱਚ ਹੈਗਾ। ਇਸੇ ਤਰ੍ਹਾਂ ਜਿਹੜਾ ਹੁਕਮ ਦਾ ਵਿਰੋਧ ਕਰ ਰਿਹਾ ਉਹ ਪਾਪ ਕਰ ਰਿਹਾ, ਤੇ ਜੇ ਹੁਕਮ ਵਿੱਚ ਹੈ ਤਾਂ ਪੁੰਨ ਕਰ ਰਿਹਾ ਹੈਗਾ। ਕਿ ਹੁਕਮ ਵਿੱਚ ਚੱਲਣ ਦੇ ਨਾਲ ਇਹਦਾ ਗਿਆਨ ਵਿੱਚ ਵਾਧਾ ਹੁੰਦਾ ਹੈ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ। ਹੁਣ ਜਿਹੜਾ ਆਲ ਜਾਲ ਹੈਗਾ, ਇੱਕ ਜਾਲ ਹੈ, ਇੱਕ ਜੰਜਾਲ ਹੈਗਾ। ਜਿਹੜਾ ਜਾਲ ਵਿੱਚ ਫਸਿਆ ਹੁੰਦਾ ਹੈਗਾ ਉਹਦੇ ਲਈ ਤਾਂ ਇਹ ਜੰਜਾਲ ਹੈਗਾ, ਤੇ ਜਿਹੜਾ ਜਾਲ ਤੋਂ ਬਾਹਰ ਹੈਗਾ, ਜਿਹਨੇ ਜਾਲ ਨੂੰ ਜਾਲ ਭਰਮੀ ਹੈਗਾ ਕੱਟਿਆ ਹੁੰਦਾ ਹੈਗਾ, ਉਹ ਜਾਲ ਤੋਂ ਬਾਹਰ ਹੁੰਦਾ ਹੈਗਾ। ਤੇ ਕਿਉਂਕਿ ਜਿਹੜਾ ਜਿਹਨੇ ਜਾਲ ਨੂੰ ਕੱਟਿਆ ਹੈਗਾ ਉਹ ਤਾਂ ਜਾਲ ਤੋਂ ਨਿਕਲਿਆ ਹੋਇਆ, ਪਰ ਜੇ ਜਾਲ ਦੇ ਵਿੱਚ ਫਸਿਆ ਹੋਇਆ ਤੇ ਜੇ ਜਾਲ ਨੂੰ ਜਾਲਾਂਗੇ ਤਾਂ ਨਾਲ ਖੁਦ ਵੀ ਜਲੂਗਾ। ਇਸ ਕਰਕੇ ਜੇ ਆਪਾਂ ਇਹ ਆਲ ਜਾਲ ਮਾਇਆ ਜੰਜਾਲ ਦੇ ਵਿੱਚ ਫਸੇ ਹੋਏ ਆ ਤੇ ਆਪਣੇ ਵੀ ਅੰਦਰ ਮਾਇਆ ਅਗਮ ਸਭ ਇੱਕੋ ਜਿਹੀ ਕਰਤੇ ਖੇਲ ਚ ਹੈ। ਹੁਣ ਮਾਇਆ ਦੀ ਅੱਗ ਫਿਰ ਇਹ ਅੰਦਰ ਹੋਊਗੀ ਕਿਉਂਕਿ ਜਾਲ ਵਿੱਚ ਫਸੇ ਹੋਏ ਹੈਗੇ, ਭਰਮ ਵਿੱਚ ਫਸੇ। ਹਉਮੈ ਮੋਹ ਭਰਮ ਭੈ ਭਾਰ। ਹੁਣ ਇੱਥੇ ਕੀ ਹੈ, ਕਾਹਦਾ ਭਾਰ ਕਾਹਦਾ? ਹਉਮੈ ਦੇ ਕਰਕੇ ਮੋਹ ਹੈਗਾ, ਮੋਹ ਦੇ ਕਰਕੇ ਇਹ ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ, ਇਸੇ ਕਰਕੇ ਭਾਰ ਹੈਗਾ। ਕਿਉਂਕਿ ਸਰੀਰ ਸਮਝਣ ਕਰਕੇ ਭਰਮ ਕਰਕੇ ਨੂੰ ਭੈ ਵੀ ਹੈਗਾ, ਡਰ ਹੈਗਾ ਕਿ ਸਰੀਰ ਕਿਤੇ ਚਲੇ ਨਾ ਜਾਵੇ। ਇਸ ਕਰਕੇ ਇਸ ਤਰ੍ਹਾਂ ਹਉਮੈ ਮੋਹ ਭਰਮ ਭੈ ਭਾਰ। ਹਉਮੈ ਦੇ ਕਰਕੇ ਇਹਨੂੰ ਮੋਹ ਆ ਤੇ ਉਹਦੇ ਕਰਕੇ ਭਰਮ ਆ ਤੇ ਉਹਦੇ ਕਰਕੇ ਡਰ ਆ ਤੇ ਉਹਦੇ ਕਰਕੇ ਭਾਰ ਹੈ। ਹਉਮੈ ਕਰਕੇ ਇਹ ਇੱਥੇ ਜਨਮ ਲੈਂਦਾ ਰਹਿੰਦਾ ਹੈਗਾ। ਹੁਣ ਜਦੋਂ ਹਉਮੈ ਹੈ, ਮੰਨਦਾ ਕਿ ਮੈਂ ਹਾਂ ਤੇ ਮੈਂ ਆ ਤਾਂ ਵੇ ਸਰੀਰ ਹੀ ਹੈਗਾ, ਤੇ ਜੇ ਤੂੰ ਹੈ ਕਹਿੰਦੇ ਤੂੰ ਕਰਤਾ ਤੂੰ ਪਾਇਆ, ਮੁਝ ਮੇ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਤ ਦੇਖਾ ਤੂੰ ਤਤ ਤੂੰ। ਹੁਣ ਜਿੰਨਾ ਚਿਰ ਮੈਂ ਕਰਦਾ ਹੈਗਾ ਤੇ ਸਰੀਰ ਹੈਗਾ, ਪਰ ਜਦੋਂ ਤੂੰ ਕਰੇਗਾ ਤਾਂ ਆਟੋਮੈਟਿਕ ਹੀ ਹੈਗਾ ਕਿ ਗੁਰ ਪ੍ਰਸਾਦ ਭਰਮ ਕਾ ਨਾਸ। ਗਿਆਨ ਦੀ ਕਿਰਪਾ ਦੇ ਨਾਲ ਇਹਦੇ ਭਰਮ ਦਾ ਨਾਸ ਹੁੰਦਾ ਹੈ। ਦੁੱਖ ਸੁੱਖ ਮਾਨ ਅਪਮਾਨ ਅਨੇਕ ਪ੍ਰਕਾਰ ਕੀਓ ਬਖਾਨ। ਹੁਣ ਜਿਹੜਾ ਦੁੱਖ ਸੁੱਖ ਹੈਗਾ, ਮਾਨ ਅਪਮਾਨ ਹੈਗਾ ਕਿ ਮੇਰੀ ਇੱਜ਼ਤ ਹੈ, ਮੇਰੀ ਬੇਇੱਜ਼ਤੀ ਹੋ ਗਈ, ਦੁੱਖ ਆ ਵੀ ਮੈਨੂੰ ਆਹ ਦੁੱਖ ਲੱਗ ਗਿਆ, ਸੁੱਖ ਆ ਵੀ ਕਦੀ ਮਾਟੀ ਕਾ ਪੁਤਲਾ ਕੈਸੇ ਨਚਤ ਹੈ। ਹੁਣ ਮਿੱਟੀ ਦਾ ਇਹ ਪੁਤਲਾ ਹੀ ਹੈਗਾ, ਤੇ ਜੇ ਇਹਨੂੰ 4 ਪੈਸੇ ਮਿਲ ਜਾਂਦੇ ਆ ਤੇ ਖੁਸ਼ ਹੋ ਜਾਂਦਾ, ਤੇ ਜੇ ਇਹਦੀ ਕਮਾਇਆ ਖੁਸ਼ੀ ਜਾਂਦੀ ਹੈ ਤੇ ਦੁਖੀ ਹੋ ਜਾਂਦਾ ਹੈ। ਇਸ ਤਰ੍ਹਾਂ ਜੇ ਕੋਈ 4 ਬੋਲ ਵਧੀਆ ਬੋਲ ਦਿੰਦਾ ਕਿ ਤੂੰ ਬੜਾ ਚੰਗਾ ਤੇ ਇਹਨੂੰ ਵਧੀਆ ਲੱਗਦਾ, ਤੇ ਜੇ ਕੋਈ ਕਹਿੰਦਾ ਉਹ ਤੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ, ਉਹਨੂੰ ਫਿਰ ਉਹ ਆਪਣਾ ਅਪਮਾਨ ਸਮਝਦਾ ਹੈ। ਇਸ ਤਰ੍ਹਾਂ ਅਨੇਕ ਪ੍ਰਕਾਰ ਕੀ ਵਿਖਾਨ। ਇਸ ਤਰ੍ਹਾਂ ਗੁਰਬਾਣੀ ਵਿੱਚ ਅਨੇਕਾਂ ਹੀ ਤਰੀਕਿਆਂ ਨਾਲ ਇਹਦਾ ਵਿਖਿਆਨ ਕੀਤਾ ਗਿਆ ਹੈ। ਆਪਨ ਖੇਲ ਆਪ ਕਰ ਦੇਖੇ, ਖੇਲ ਸੰਕੋਚੇ ਤੋਂ ਨਾਨਕੇ ਕੇ। ਹੁਣ ਇਸ ਤਰ੍ਹਾਂ ਕਹਿੰਦੇ ਇਹਨੇ ਆਪਣਾ ਖੇਲ ਆਪ ਹੀ ਕੀਤਾ ਹੈ ਤੇ ਆਪ ਹੀ ਕਰ ਦੇਖਦਾ ਹੈਗਾ। ਖੇਲ ਸੰਕੋਚੇ ਤੋਂ, ਜੇ ਖੇਲ ਨੂੰ ਸੰਕੋਚ ਲਵੇ, ਜਿਵੇਂ ਹੁਣ ਇਹ ਕਹੇ ਕਿ ਮੈਂ ਮਾਇਆ ਦੇ ਖੇਲ ਵਿੱਚ ਨਹੀਂ ਰਹਿਣਾ ਹੈਗਾ, ਹੁਕਮ ਵਿੱਚ ਚੱਲਣ ਲੱਗ ਜਾਵੇ ਤਾਂ ਖੇਲ ਨੂੰ ਸੰਕੋਚ ਸਕਦਾ ਹੈ, ਤਾਂ ਫਿਰ ਇੱਕ ਹੋ ਸਕਦਾ ਹੈਗਾ। ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ, ਅਨੇਕ ਭਾਂਤ ਪਸਰਤ ਜਗਤ ਮੇਂ ਬਹੁਰ ਏਕ ਕੋ ਏਕ। ਕਹਿੰਦੇ ਜਿਹੜੀ ਆਤਮਾ ਹੈਗੀ ਆ, ਇਹ ਇੱਕ ਸੱਚ ਸਰੂਪ ਤੋਂ ਇਹਦਾ ਜਿਹੜਾ ਧਿਆਨ ਝੂਠ ਵਿੱਚ ਲੱਗ ਜਾਂਦਾ ਤੇ ਅਨੇਕ ਹੋ ਜਾਂਦਾ। ਇਸ ਤਰ੍ਹਾਂ ਹਰੇਕ ਜਿਹੜੀ ਆਤਮਾ ਉਹਦਾ ਇਹ ਕਨਸੈਪਟ ਹੈ। ਇਸੇ ਤਰੀਕੇ ਨਾਲ ਆਪਾਂ ਸਾਰੇ ਇੱਥੇ ਫਸੇ ਹੈਗੇ ਆ। ਅਨੇਕ ਭਾਂਤ ਪਸਰਤ ਜਗਤ ਮੇਂ, ਇਸ ਤਰ੍ਹਾਂ ਅਨੇਕਾਂ ਹੀ ਤਰੀਕਿਆਂ ਨਾਲ ਜਿਹੜੀਆਂ ਆਤਮਾਵਾਂ ਹੈਗੀਆਂ ਇਸ ਸੰਸਾਰ ਵਿੱਚ ਪਸਰੀਆਂ ਹੋਈਆਂ ਹੈਗੀਆਂ। ਤੇ ਜਿਹਨੂੰ ਇਸ ਚੀਜ਼ ਦੀ ਸੋਝ ਹੀ ਪੈਂਦੀ ਹੈ ਕਿ ਮੈਂ ਪ੍ਰਾਣੀ ਆਇਆ ਲਾਹਾ ਲੈਣ, ਕਿ ਤੂੰ ਲਾਹਾ ਲੈਣ ਆਇਆ ਸੀ, ਕਿੱਥੇ ਫਸ ਗਿਆ ਹੈਗਾ, ਤਾਂ ਫਿਰ ਉਹ ਆਪਣੇ ਆਪੇ ਦੀ ਖੋਜ ਕਰਕੇ ਫਿਰ ਦੁਬਾਰਾ ਹੁਕਮ ਵਿੱਚ ਚੱਲ ਕੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਫਿਰ ਇੱਕ ਹੋ ਜਾਂਦਾ ਹੈ। ਏਕ ਰਹਾ ਏਕ ਦਿਖਾਇਆ। ਜਦੋਂ ਇੱਕ ਹੋ ਜਾਂਦਾ ਫਿਰ ਸਮਝ ਪੈਂਦੀ ਕਿ ਇੱਕ ਕੀ ਹੁੰਦਾ ਹੈ। ਜਿੰਨਾ ਚਿਰ ਇਸ ਆਪਣੇ ਆਪੇ ਦੀ ਖੋਜ ਨਹੀਂ ਕਰਦਾ ਉਹਨਾਂ ਚਿਰ ਇਸ ਨੂੰ ਇਸ ਦੀ ਗੱਲ ਦੀ ਸਮਝ ਨਹੀਂ ਪੈਂਦੀ। ਜੈ ਅਵਗਤ ਭਗਤ ਤਹਿ ਆਪ, ਜੈ ਪਸਰੈ ਪਾਸਾਰ ਸੰਤ ਪ੍ਰਤਾਪ। ਹੁਣ ਇੱਥੇ ਸਤਿਗੁਰੂ ਜੀ ਇਹ ਉਪਦੇਸ਼ ਕਰਦੇ ਹਨ ਕਿ ਜਿਹੜਾ ਪਸਾਰਾ ਸਾਰਾ ਪਸਰਿਆ ਹੋਇਆ ਹੈ, ਇਹ ਸੰਤ ਦੇ ਪ੍ਰਤਾਪ ਨਾਲ, ਆਪਣੇ ਮੂਲ ਦੇ ਪ੍ਰਤਾਪ ਨਾਲ ਪਸਰਿਆ ਹੋਇਆ ਹੈਗਾ। ਕਹਿੰਦੇ ਜਦੋਂ ਇਹ ਅਵਗਤ ਮਤਲਬ ਹੁੰਦਾ ਚਲਾਏ ਮਾਨੇ ਦਾ ਮਨ ਨਹੀਂ ਹੁੰਦਾ, ਮਨ ਕਾਬੂ ਵਿੱਚ ਹੁੰਦਾ, ਭਗਤ ਹੁੰਦਾ ਹੈ, ਆਪੇ ਆਪ ਹੁੰਦਾ ਹੈ, ਭਾਵ ਸੱਚ ਸਰੂਪ ਹੁੰਦਾ ਹੈ। ਅਵਗਤ ਜਦੋਂ ਇਹ ਪੂਰਨ ਬ੍ਰਹਮ ਹੁੰਦਾ ਹੈ, ਇਹਨੂੰ ਸਾਰਾ ਗਿਆਨ ਹੁੰਦਾ ਹੈ, ਤੇ ਜਿਹਦੇ ਇਹ ਪ੍ਰਤਾਪ ਦੇ ਨਾਲ ਸਾਰੀ ਸ੍ਰਿਸ਼ਟੀ ਚੱਲਦੀ, ਜਿਹੜੀ ਇੱਛਾ ਸ਼ਕਤੀ ਦੇ ਨਾਲ ਸਾਰੇ ਜਿਹੜੇ ਪੂਰਨ ਬ੍ਰਹਮ ਹੈਗੇ ਉਹਨਾਂ ਦੀ ਇੱਛਾ ਸ਼ਕਤੀ ਹੁਕਮ ਹੈਗਾ।
ਕਿਸੇ ਇੱਕ ਦੀ ਨਹੀਂ। ਜਦੋਂ ਇੱਕ ਕਹਿੰਦੇ ਜਬ ਬੂੰਦ ਚੇਤੇ ਆਪ ਕੋ ਹਵੈ ਸਾਗਰ ਰੂਪ ਆਪਨੋ। ਹੁਣ ਇਹ ਬੂੰਦ ਰੂਪ ਹੈ, ਜਦ ਕੱਲੀ ਕੱਲੀ ਜਿਹੜੀ ਜੋਤ ਆ ਇੱਕ ਓਂਕਾਰ ਹੈਗੀ ਉਹ ਬੂੰਦ ਰੂਪ ਹੈ। ਓਂਕਾਰ ਜਿਹੜਾ ਉਹ ਸਾਰਿਆਂ ਦੀ ਇੱਛਾ ਸ਼ਕਤੀ ਆ, ਉਹ ਜਿਹੜੀ ਹੈਗੀ ਆ ਓਂਕਾਰ ਉਹ ਹੁਕਮ ਹੈਗੀ ਆ। ਇਸ ਤਰ੍ਹਾਂ ਜਦੋਂ ਕਹਿੰਦੇ ਅਵਗਤ ਭਗਤ ਤੇ ਆਪ, ਜਦੋਂ ਆਪ ਹੀ ਇਹਨੂੰ ਪੂਰੀ ਸੋਝੀ ਹੈਗੀ ਆ ਕਿ ਜਿਹੜਾ ਸਾਰਾ ਸਾਰਾ ਹੈਗਾ ਜਿਨ੍ਹਾਂ ਦੇ ਵਿੱਚ ਕਮੀ ਉਹਨਾਂ ਦੇ ਕਰਕੇ ਫਸਿਆ ਹੋਇਆ ਹੈਗਾ ਜਾਂ ਉਹਦੇ 'ਚ ਕੁਛ ਵੀ ਨਹੀਂ ਸੀ। ਦੂਹੂ ਪਾਖ ਕਾ ਆਪੈ ਧਨੀ ਉਨਕੀ ਸੋਭਾ ਉਨਹੂ ਬਣੀ। ਹੁਣ ਜਿਹਨੂੰ ਦੋਨੇ ਪਾਸਿਆਂ ਦਾ ਗਿਆਨ ਹੈਗਾ, ਲੋਕ ਦਾ ਵੀ ਤੇ ਪਰਲੋਕ ਦਾ ਵੀ ਗਿਆਨ ਹੈ, ਉਨਕੀ ਸੋਭਾ ਉਨਹੂ ਬਣੀ। ਹੁਣ ਜਿਹਨੂੰ ਇਹਨਾਂ ਦੋਨਾਂ ਦਾ ਗਿਆਨ ਹੈਗਾ ਉਹਦੀ ਸੋਭਾ ਜਿਹੜੀ ਆ ਉਹਨੂੰ ਹੀ ਪਤਾ ਹੈਗਾ, ਉਹਨੂੰ ਬਣ ਆਉਂਦੀ ਹੈ ਜਿਹਨੂੰ ਇਹ ਸੋਝੀ ਹੈਗੀ। ਦੂਸਰਾ ਉਹਦੇ ਬਾਰੇ ਕੁਛ ਨਹੀਂ ਦੱਸਦਾ। ਆਪੇ ਕੌਤਕ ਕਰੇ ਅਨੰਦ ਚੋਜ ਆਪੇ ਰਸ ਭੋਗਨ ਨਿਰਜੋਗ। ਕਹਿੰਦੇ ਇਹ ਕੌਤਕ ਜਿਹੜੇ ਆਪੇ ਆਪ ਕਰਦਾ ਹੈਗਾ, ਆਨੰਦ ਵਾਲੇ ਚੋਜ ਹੈਗੇ, ਖੇਲ ਹੈਗਾ। ਪਰ ਆਪਾਂ ਜਦੋਂ ਇਹ ਜਾਲ ਵਿੱਚ ਫਸੇ ਹੋਏ ਆ, ਆਪਾਂ ਨੂੰ ਇਹ ਜੰਜਾਲ ਲੱਗਦਾ ਹੈਗਾ ਕਿਉਂਕਿ ਆਪਾਂ ਫਸੇ ਹੋਏ ਹਾਂ। ਆਪਾਂ ਜਾਲ ਤੋਂ ਬਾਹਰ ਨਹੀਂ, ਆਪਾਂ ਜਾਲ ਦੇ ਵਿੱਚ ਫਸੇ ਹੋਏ ਹੈਗੇ। ਪਰ ਜਿਹਨੂੰ ਸੋਝੀ ਹੈਗੀ ਆ ਉਹ ਆਪੇ ਕੌਤਕ ਕਰੇ ਨਾ ਚੋਜ ਹੈਗੀ, ਉਹਦੇ ਕੌਤਕ ਹੈਗੇ। ਆਪੇ ਰਸ ਭੋਗਨ ਨਿਰਜੋਗ, ਆਪੇ ਉਹ ਰਸ ਨੂੰ ਭੋਗਦਾ ਹੈਗਾ ਤੇ ਆਪੇ ਇਹ ਤੋਂ ਰਸਾਂ ਤੋਂ ਅਲੱਗ ਹੈਗਾ, ਰਸ ਤੋਂ ਸਾਹ ਲੈਂਦਾ ਹੈਗਾ। ਉਹ ਜਿਹੜਾ ਹੈਗਾ ਉਹ ਕਿਹਾ ਗਿਆ ਕਿ ਬ੍ਰਹਮ ਗਿਆਨੀ ਦਾ ਭੋਜਨ ਗਿਆਨ, ਉਹਦਾ ਭੋਜਨ ਦਾ ਗਿਆਨ ਹੈਗਾ। ਤੇ ਜਿਹੜਾ ਹੈਗਾ ਬਾਹਰਮੁਖੀ ਧਿਆਨ ਤੋਂ ਉਹਦਾ ਮਾਇਆ ਭੋਜਨ ਹੈਗਾ। ਪਰ ਜਿਹਨੂੰ ਗਿਆਨ ਹੈਗਾ ਉਹਦੇ ਦੋਨੇ ਭੋਜਨ ਜਿਹੜੇ ਹੈਗੇ ਆ ਉਹ ਅੰਤਰਮੁਖੀ ਧਿਆਨ ਹੋਣ ਕਰਕੇ ਸੱਚ ਦੇ ਗਿਆਨ, ਹੁਕਮ ਦਾ, ਸ਼ਬਦ ਦਾ ਜਿਹੜਾ ਹੈਗਾ ਆਤਮ ਰਸ ਹਰ ਕੀਰਤਨ ਨੂੰ ਕੋ ਬਿਰਲਾ ਪੀਵੇ, ਉਹ ਆਤਮ ਰਸ ਪੀਂਦਾ ਹੈਗਾ, ਸੱਚ ਦਾ ਗਿਆਨ ਹੀ ਲੈਂਦਾ ਹੈਗਾ। ਜਿਸ ਭਾਵ ਹੈ ਤਿਸ ਆਪਨ ਨਾਇ ਲਾਵੈ, ਜਿਸ ਭਾਵ ਹੈ ਤਿਸ ਖੇਲ ਖਿਲਾਵੈ। ਕਹਿੰਦੇ ਜੇ ਹੁਕਮ ਨੂੰ ਹੁਣ ਪਹਿਲੀ ਗੱਲ ਤਾਂ ਜਿਹਨੂੰ ਹੁਕਮ ਚੰਗਾ ਲੱਗਦਾ ਹੈ, ਜਿਸ ਭਾਵ ਹੈ ਸੰਸਾਰ ਵਿੱਚ ਫਸਿਆ ਹੈਗਾ, ਜੇ ਇਹਨੂੰ ਹੁਕਮ ਚੰਗਾ ਲੱਗ ਜਾਵੇ ਤਾਂ ਜਿਹੜਾ ਪਰਮੇਸ਼ਰ ਤਾਂ ਚਾਹੁੰਦਾ ਹੀ ਹੈ, ਹੁਕਮ ਤਾਂ ਚਾਹੁੰਦਾ ਹੀ ਹੈ ਕਿ ਸਾਰੇ ਨਿਜ ਘਰ ਵਿੱਚ ਵਾਸ ਕਰ ਲੈਣ ਤੇ ਉਹਨੂੰ ਆਪਣੇ ਨਾਏ ਲਾਵੇ, ਉਹਨੂੰ ਆਪਣੀ ਵਡਿਆਈ ਦਿੰਦਾ। ਕਹਿੰਦੇ ਜਿਸ ਨੂੰ ਬਖਸ਼ੇ ਸਿਸਰਾ ਵਡਿਆਈ ਬਖਸ਼ਦਾ ਹੈ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈਗਾ। ਹੁਣ ਜਿਹਨੂੰ ਹੁਕਮ ਭਾ ਜਾਂਦਾ ਹੈ ਫਿਰ ਜਾਂ ਕਹਿ ਲਓ ਕਿ ਜਿਹੜਾ ਮਨ ਨੂੰ ਜਿੱਤ ਲੈਂਦਾ ਹੈਗਾ ਤੇ ਉਹਨੂੰ ਫਿਰ ਜਿਹੜਾ ਹੁਕਮ ਆਪਣੇ ਨਾਮ ਨਾਲ ਜੋੜ ਲੈਂਦਾ ਹੈ, ਆਪਣੇ ਨਾਲ ਜੋੜ ਲੈਂਦਾ। ਗੁਰ ਸ਼ਬਦ ਸਮਾਇਆ ਵਰ ਨਾ ਜਾਣੇ ਕੋਈ, ਉਹਨੂੰ ਸ਼ਬਦ ਵਿੱਚ ਸਮਾ ਲੈਂਦਾ, ਫਿਰ ਉਹ ਵਡਿਆਈ ਕਰਦਾ ਹੈਗਾ। ਜਿਸ ਭਾਵ ਹੈ ਤਿਸ ਖੇਲ ਖਿਲਾਵੇ। ਹੁਣ ਜਿੱਦਾਂ ਇਹ ਵੀ ਕਿਸੇ ਵੀ ਜੀਵ ਨੂੰ ਪਾਉਂਦਾ ਹੈ ਉੱਦਾਂ ਦੇ ਉਹਨੂੰ ਖੇਲ ਖਿਲਾਉਂਦਾ ਹੈ। ਜੇ ਕਿਸੇ ਦੇ ਅੰਦਰ ਮਾਇਆ ਦੀ ਇੱਛਾ ਹੈ ਤੇ ਉਹ ਮਾਇਆ ਵਿੱਚ ਤੇ ਆਉਂਦਾ ਜਾਂਦਾ ਰਹਿੰਦਾ ਹੈਗਾ, ਤੇ ਜੇ ਕਿਸੇ ਦੇ ਅੰਦਰ ਸੱਚ ਦੀ ਇੱਛਾ ਹੈ ਤੇ ਉਹਨੂੰ ਸੱਚ ਦਾ ਖੇਲ ਖਿਲਾਉਂਦਾ ਹੈਗਾ। ਹੁਕਮ ਨਾਲ ਜੁੜ ਕੇ ਫਿਰ ਉਹ ਖੇਲਦਾ ਹੈਗਾ। ਜਿਵੇਂ ਕਿ 10ਵੇਂ ਪਾਤਸ਼ਾਹ ਦਾ ਵਚਨ ਹੈ, ਮੈਂ ਹੂੰ ਪਰਮ ਪੁਰਖ ਕਾ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਹੁਣ ਕਿ ਮੈਂ ਪਰਮ ਪੁਰਖ ਦਾ ਹੁਕਮ ਦਾ ਦਾਸ ਹਾਂ ਤੇ ਜਗਤ ਦਾ ਤਮਾਸ਼ਾ ਦੇਖਣਾ, ਤਮਾਸ਼ਾ ਦੇਖ ਕੇ ਗਏ ਹੈਗੇ। ਪਰ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਇਹ ਸਾਰਾ ਖੇਲ ਹੈ। ਹੁਕਮ ਦੇ ਵਿੱਚ ਅਤੇ ਆਏ ਆ, ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹੇ ਸਮਾਏ। ਸਾਰੇ ਹੁਕਮ ਵਿੱਚ ਆਉਂਦੇ ਆ, ਹੁਕਮ ਵਿੱਚ ਹੀ ਰਹਿੰਦੇ ਆ, ਤਾਂ ਅਖੀਰ ਵਿੱਚ ਹੁਕਮ ਵਿੱਚ ਸਮਾ ਜਾਂਦੇ ਆ। ਪਰ ਆਪਾਂ ਖੇਲ ਨੂੰ ਜਿਹੜਾ ਖੇਲ ਨਹੀਂ ਸਮਝਦੇ, ਸੱਚਾ ਮੰਨਦੇ ਆ ਤੇ ਇਸੇ ਕਰਕੇ ਲੜਾਈ ਝਗੜੇ, ਦੁੱਖ ਸੁੱਖ, ਮਾਨ ਅਪਮਾਨ, ਲਾਭ ਹਾਨੀ, ਇਹ ਸਾਰਾ ਕੁਛ ਖੇਲ ਨੂੰ ਨਾ ਸਮਝਣ ਕਰਕੇ ਹੈ। ਬੇਸਮਾਰ ਅਥਾ ਅਗੰਤ ਅਤੋਲਾ ਜਿਉਂ ਬੁਲਾਵੇ ਤਿਉਂ ਨਾਨਕ ਦਾਸ ਬੋਲੇ। ਹੁਣ ਨਾਨਕ ਜੀ ਕਹਿੰਦੇ ਆ ਕਿ ਦਾਸ ਤਾਂ ਜਿਉਂ ਬੁਲਾਉਂਦਾ ਤਾਂ ਬੋਲਦਾ ਹੈਗਾ, ਜਿਉਂ ਜਿਉਂ ਹੁਕਮ ਹੋਇਆ ਅਸੀਂ ਉਸੇ ਤਰ੍ਹਾਂ ਦਾਸ ਤਾਂ ਬੋਲ ਰਿਹਾ ਹੈਗਾ। ਨਾਨਕ ਜੀ ਕਹਿ ਰਹੇ ਕਿ ਮੈਂ ਤਾਂ ਦਾਸ ਹਾਂ, ਜਿਉਂ ਹੁਕਮ ਬੁਲਾਉਂਦਾ ਮੈਂ ਬੋਲਦਾ ਹਾਂ, ਕਿਉਂਕਿ ਉਹ ਬੇਸਮਾਰ ਅਥਾ ਅਗੰਤ ਅਤੋਲੇ। ਉਹ ਬੇਸਮਾਰ ਹੈ, ਉਹਦਾ ਕਿਸੇ ਨਾਲ ਸਮਾਰ ਨਹੀਂ ਹੋ ਸਕਦਾ। ਅਥਾ ਉਹਦਾ ਥਾਂ ਨਹੀਂ ਪਾਇਆ ਜਾ ਸਕਦਾ ਤੇ ਗਿਣਤੀ ਤੋਂ ਪਰੇ ਹੈਗਾ ਤੇ ਉਹਨੂੰ ਕਿਸੇ ਨਾਲ ਤੋਲਿਆ ਨਹੀਂ ਜਾ ਸਕਦਾ। ਕਹਿੰਦੇ ਜੈਸਾ ਤੂੰ ਤੈਸਾ ਤੂੰ ਹੀ ਹੈ ਰੇ ਕਿਆ ਉਪਮਾ ਦੀਜੇ। ਹੁਣ ਸੱਚ ਵਰਗਾ ਇੱਥੇ ਮਾਇਆ ਵਿੱਚ ਕੋਈ ਹੈ ਹੀ ਨਹੀਂ, ਤਾਂ ਫਿਰ ਉਹਦੀ ਕਿਸੇ ਨਾਲ ਤਸਦੀਕ ਨਹੀਂ ਦਿੱਤੀ ਜਾ ਸਕਦੀ, ਕਿਸੇ ਤਰੀਕੇ ਨਾਲ ਇਹ ਨਹੀਂ ਸਮਝਾਇਆ ਜਾ ਸਕਦਾ ਕਿ ਇੱਦਾਂ ਦਾ ਹੈ। ਇਸ ਕਰਕੇ ਕਿ ਜੈਸਾ ਤੂੰ ਤੈਸਾ ਤੂੰ ਹੀ ਹੈ ਰੇ ਕਿਆ ਉਪਮਾ ਦੀਜੇ, ਕਿ ਤੇਰੀ ਉਪਮਾ ਕਿਸੇ ਨਾਲ ਨਹੀਂ ਦਿੱਤੀ ਜਾ ਸਕਦੀ। ਇਸ ਕਰਕੇ ਪਰਮੇਸ਼ਰ ਦਾ ਜਿਹੜਾ ਹੁਕਮ ਮੰਨ ਕੇ, ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ, ਉਹਨੂੰ ਸਮਝ ਕੇ ਉਹਦੇ ਹੁਕਮ ਵਿੱਚ ਚੱਲਣ ਦੇ ਨਾਲ ਹੀ ਗੁਰਬਾਣੀ ਦੀ ਸਮਝ ਆ ਸਕਦੀ ਹੈ। ਗੁਰਬਾਣੀ ਦਾ ਜਿਹੜਾ ਨਾਮ ਹੈ, ਰਸ ਹੈਗਾ, ਉਹਨੂੰ ਮਿਲਦਾ ਹੈਗਾ ਜਿਹੜਾ ਗੁਰਬਾਣੀ ਦੀ ਵਿਚਾਰ ਕਰਦਾ ਹੈ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਤੇ ਸਤਿਗੁਰ ਜੀ ਇਹ ਕਹਿੰਦੇ ਕਿ ਜਿਹੜਾ ਸੱਚ ਦੇ ਗਿਆਨ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ, ਉਹਨੂੰ ਸਾਰਾ ਸੰਸਾਰ ਮੱਥੇ ਟੇਕਦਾ ਹੈਗਾ, ਦੇਖਦਾ ਹੈਗਾ,
ਪਰ ਕਦੇ ਡਿੱਠੇ ਮੁਕਤ ਨਾ ਹੋਵੇ। ਜੇ ਦੇਖ ਕੇ ਮੁਕਤੀ ਕਿਸੇ ਦੀ ਨਹੀਂ ਹੋਣੀ। ਜਿਵੇਂ ਸਾਰੇ ਆਪਾਂ ਬਾਣੀ ਪੜ੍ਹੀ ਜਾ ਰਹੇ ਹੈਗੇ ਪਰ ਉਹਦੀ ਵਿਚਾਰ ਨਹੀਂ ਕਰਦੇ। ਕਹਿੰਦੇ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰਬਾਣੀ ਦਾ ਪਾਠ ਕਰ ਰਿਹਾ ਤਾਂ ਆਪਾਂ ਉਹਨੂੰ ਦੇਖ ਰਹੇ ਹਾਂ, ਨਾਲੇ ਪੜ੍ਹ ਰਹੇ ਹੈਗੇ ਆ। ਸੁਣਦਾ ਤਾਂ ਕੋਈ ਵਿਰਲਾ ਹੀ ਹੈਗਾ। ਤੇ ਇਸ ਤਰ੍ਹਾਂ ਸਾਰਾ ਸੰਸਾਰ ਦੇਖਦਾ ਹੈਗਾ। ਦੇਖਣ ਦੇ ਨਾਲ ਕਹਿੰਦੇ ਮੁਕਤੀ ਨਹੀਂ ਹੋ ਸਕਦੀ ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦੇ, ਕਿਉਂਕਿ ਗੁਰ ਕੀ ਸੇਵਾ ਸ਼ਬਦ ਵਿਚਾਰ। ਹੁਣ ਜੇ ਸ਼ਬਦ ਦੀ ਵਿਚਾਰ ਕਰਾਂਗੇ ਉਹਦੇ ਵਿੱਚੋਂ ਗਿਆਨ ਮਿਲੂਗਾ। ਉਹ ਜਿਹੜਾ ਗਿਆਨ ਹੈਗਾ ਉਹੀ ਨਾਮ ਬਣਦਾ ਹੈਗਾ। ਫਿਰ ਉਹ ਅੰਦਰੋਂ ਪੈਦਾ ਹੁੰਦਾ ਹੈ ਜੇ ਆਪਾਂ ਪਹਿਲਾਂ ਗਿਆਨ ਲਈਏ ਗੁਰਬਾਣੀ ਦਾ। ਇਸ ਤਰ੍ਹਾਂ ਸੱਚ ਦੇ ਗਿਆਨ ਦੀਆਂ ਗੱਲਾਂ ਸਾਰੇ ਕਰਦੇ ਹੈਗੇ ਆ ਸਾਰੇ ਸੰਸਾਰ ਵਿੱਚ, ਪਰ ਸਮਝ ਉਹਨੂੰ ਆਉਣੀ ਜਿਹੜਾ ਵਿਚਾਰ ਕਰੂਗਾ, ਜਿਹੜਾ ਹੁਕਮ ਵਿੱਚ ਚੱਲੂਗਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਿਉਂਕਿ ਸੇਵਕ ਹੈਗਾ, ਸਿੱਖ ਹੈਗਾ, ਉਹ ਸਾਰੇ ਜਿਹੜੇ ਆ ਸਤਿਗੁਰ ਦੀ ਸੇਵਾ ਕਰਦੇ ਹੈਗੇ, ਪੂਜਾ ਕਰਦੇ ਹੈਗੇ, ਸਮਝਣ ਦੀ ਕੋਸ਼ਿਸ਼ ਕਰਦੇ ਹੈਗੇ। ਕਹਿੰਦੇ ਸਮਝ ਉਹਨੂੰ ਆਉਣੀ ਹੈਗੀ ਆ ਜਿਨ ਸੱਚ ਦੇ ਗਿਆਨ ਦੀ ਜਿਹੜੀ ਆਗਿਆ ਹੈਗੀ ਉਹ ਸੱਚ ਕਰਕੇ ਮੰਨਣੀ ਹੈਗੀ। ਜਿਹੜਾ ਮੰਨ ਲਊਗਾ ਉਹਨੂੰ ਸਮਝ ਆਉਣੀ। ਕਹਿੰਦੇ ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ ਤਾਂ ਤੇ ਗਿਆਨ ਤਿਸ ਮਨ ਪ੍ਰਗਟਾਇਆ। ਜਿਹਦੇ ਅੰਦਰ ਵਿਸ਼ਵਾਸ ਪੈਦਾ ਹੋ ਜਾਂਦਾ ਕਿ ਬਾਣੀ ਸੱਚੀ ਹੈਗੀ, ਉਹਦੇ ਅੰਦਰ ਜਿਹੜਾ ਸੱਚ ਦਾ ਗਿਆਨ ਉਹ ਪੈਦਾ ਹੋ ਜਾਂਦਾ ਹੈਗਾ। ਸੱਚ ਮਿਲੇ ਸੰਤੋਖੀ। ਹੁਣ ਜੇ ਕੋਈ ਸੱਚਾ ਹੋਊਗਾ ਉਹਨੂੰ ਸੱਚ ਮਿਲਣਾ ਹੈਗਾ। ਤੇ ਜਦੋਂ ਕੋਈ ਝੂਠ ਛੱਡ ਦਿੰਦਾ ਫਿਰ ਝੂਠਾ ਰਹਿ ਨਹੀਂ ਜਾਂਦਾ ਹੈਗਾ। ਇਸ ਕਰਕੇ ਸਿਰਫ ਝੂਠ ਨੂੰ ਛੱਡਣ ਦੀ ਲੋੜ ਹੈਗੀ ਹੈ, ਇਮਾਨਦਾਰੀ ਤੇ ਆਉਣ ਦੀ ਲੋੜ ਹੈ। ਗੁਰਬਾਣੀ ਨੂੰ ਸਾਵਧਾਨ ਇਕਾਗਰਚਿਤ ਹੋ ਕੇ ਸਮਝਣ ਦੀ ਲੋੜ ਹੈ, ਫਿਰ ਇਹਦੀ ਸਮਝ ਆ ਸਕਦੀ ਹੈ। ਤੇ ਜੇ ਕਿਸੇ ਨੂੰ ਗੁਰਬਾਣੀ ਦੇ ਕੋਈ ਵੀ ਪ੍ਰਸ਼ਨ ਹੋਵੇ ਤਾਂ ਉਹ ਕਮੈਂਟ ਕਰ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋ ਗਿਆ, ਜਿੰਨੀ ਵੀ ਗੁਰੂ ਨੇ ਬੁੱਧ ਬਖਸ਼ੀ ਉਹਦੇ ਹਿਸਾਬ ਨਾਲ ਉਹਦਾ ਆਨਸਰ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।